जस टीवी देख रहे हो तुसी, मैं के पी सिंह टू द पॉइंट में तुहाडा स्वागत करदा। केंद्र सरकार ने तीन खेती सैक्टर नाल जुड़े ऑर्डिनेंस लियांदे है, पार्लीमेंट में ऑर्डिनेंस आए है, उस तो पहला तो लैके हुण तिकर लगातार इस ते संघर्ष कर रहा किसान। किसान बार बार सवाल पूछ रहा है कि साढ़े हकों पर डाका मारा जा रहा है, इस दे नाल सियासत है, विरोधी सियासत यह सवाल खड़ा करती भी कि संघी ढांचे ते यह हमला है सीधा, किसानों के हक मारे जा रहे हैं। पर केंद्र सरकार ते उन्हां दे भाईवाल कह रहे हैं कि जिस तरीके ने सारे ऑर्डिनेंस लियांदे गए है, किसानों नूं बंधना तो मुक्ति दिवानी है। बहुत सारे सवाल है तुहाडे जहन दे विच, साडे जहन दे विच, पर सब दे विचाले जदों पार्लीमेंट दे विच केंद्रीय राज मंत्री एक सवाल खड़ा करदे आ ते उदों सूबे दी सरकार ते सवाल खड़े हो जांदे आ। इन्हां सवालां दे विचाले किसान कित्थे खड़ा, साडा सवाल इक्को ही होवेगा, खेती ऑर्डिनेंस तैयार पार है सूबिआं ते केंद्र विचाले क्यों फसे किसान। पॉलिटिक्स को ले बहुत कुछ है कहन, पॉलिटिक्स को ले बहुत कुछ है दसन, बहुत कुछ छुपाने भी हैगा, पर किसान को ले कुछ छुपाने नहीं हैगा, किसान को ले सिर्फ दसन है। तो किसान की दस रहा पहला आँधी सुन लिए, उस तो बाद सियासतदानों को चलांगे। ऑर्डिनेंस रद्द कर दो, पूरे हिंदुस्तान से शांति फैल जूगी, पूरे पंजाब च गदर फैल जूगा, तेरे पैरों थले मोदी अग बाल देंगे, इस करके ऑर्डिनेंस रद्द कर। ये कल ऑर्डिनेंस किसानों की मजदूर की या दुकानदारों की मौत नहीं गे, ये संघी ढांचे पर हमला। जिहड़े विधान सभा हिंदुस्तान के संविधान के राज्यों हक दिए गए अपने जिहड़ियां कोई ताकतां दित्तियां गईयां उन्होंने भी केंद्रीकरण किया जा रहा, उन्होंने सारा केंद्र अपने थले खड़ रहा, इस करके फैडरलिज्म संघी ढांचे से बहुत वड्डा हमला। जिद्दण भी देश की पार्लीमेंट की पटल के उत्ते यह ऑर्डिनेंस रखे गए तेज ते तिखे अंदोलन होणगे, मोदी आप दी वाह ला ले, जो उन्हें करना होगा वह कर ले, जो साढ़े को होगा असी करांगे, असी बरूद वालियां चलाउण तक घोल नूं खिंचांगे, सौखे सिद्ध जान नहीं देंदे। असी कहिंदे वी 100 शहीदियां दे के भी यह ऑर्डिनेंस रद्द करा दिए साढ़े फायदे च। जे अज भी गिरफ्तारी कोई नहीं करते, ये राह नहीं अपनाते, जां ते ऑर्डिनेंस वापस करन, जां जिहड़े आ जेलां दे बूहे खुलवाउण, जे ये तां भी नहीं खुलवाउंदे, जो जथेबंदी दा अज जो फैसला सानूं अगला फैसला आएगा उस मुताबक जिहड़ा घोल आ उहनूं सिरे तक जिहड़ा लड़िया जाऊगा। ऑर्डिनेंस हर हीले जिहड़े जथेबंदी उह रद्द करा के हटूगी। पुलिस वालों किसानों दफा 44 ला के डराया जा रहा, इतने बस नहीं हरियाणा के बच्चे किसानों से लाठीचार्ज किया गया, गया तरन तारण किसानों से लाठीचार्ज किया गया। असं ये भी अल्टीमेटम दें, जे अज के धरने के बच्चे एक भी किसान दे कहते इन्हों ने सूटी जां डांग मारी जां किसानों नूं खदेड़न की कोशिश करी, जिवें बहबल कलां दे विच अकाली दल ने करे अकाली दल खत्म हो गया, जे अज किसी किसान दे संघर्षील दा डांग बजदी आ तां कैप्टन अमरिंदर सिंह दी जिहड़ी 2022 दी इलैक्शन आ इत्थों लोग साफ कर देणगे। सब कुछ होंगे जो जदों सब कुछ पहला जो देखते हैं सियासी पार्टियां पहला आपकी सियासत कर दें, पर जो सियासी लोगों को भी पता लगता है कि लोग अंदरूनी तौर पर जो थले लैवल से जो ग्राउंड लैवल से जो लोग पता होंगे भी इसके हक के ग्राउंड लैवल से लोग समझ गए हैं कि ऑर्डिनेंस किसान मारू है, इस करके सारिया जो है सियासी पार्टियां उनकी मजबूरी है इसके हक में बोलना और सही भी है, क्योंकि इतने सियासत सारी पासे हो जाती है, लोग नाल लग जाते उसे सियासत पर कुछ नहीं करती, उन्हें सारे की मजबूरी उन्हें सारे जो हम इस करके सियासी पार्टियां साढ़े वड्डा सवाल इको पुछा जाएगा इस डिबेट में, वड्डा सवाल असं यह पुछांगे कि खेती ऑर्डिनेंस से सियासी मेनोमेनी में किसान कितने खड़ा। इस सवाल पर बहस करा, पहला साडा जो उत्थे तारुफ करा रहे एस एस चन्नी भारतीय जनता पार्टी तो ने, फॉर्मर IAS ने, चीफ इनफॉर्मेशन कमिश्नर रह चुकी है, तो कई थावां ते डिप्टी कमिश्नर के अहुदे ते तैनात रहे हैं। इन्हों चंगी तरह पता हैगा कि जदों किसान सड़क से उतरदा तो उदों गुस्सा किहो जिहा हुंदा। चन्नी साहब बहुत स्वागत है सर तुहाडा। कैप्टन संदीप सिंह संधु, पोलिटिकल एडवाइजर टू CM पंजाब, तो इन्हों तो समझने की कोशिश करा कि सूबा की चाहता तो केंद्र सरकार की कह रही है, तो सियासत बहुत। कैप्टन संदीप संधु बहुत स्वागत है सर तुहाडा। हरचरण सिंह बैंस, सत श्रीकाल जी। हरचरण सिंह बैंस प्रिंसीपल एडवाइजर टू प्रेजिडेंट श्रोमणी अकाली दल सुखबीर सिंह बादल, फॉर्मर एडवाइजर ऑन नैशनल अफेयरस टू CM पंजाब प्रकाश सिंह बादल, ये बहुत वड्डे अहुदे ते तैनात है भी है तो रहे भी है, तो कॉलमनिस्ट भी ने, पत्रकार भी ने, तो बैंस साहब तो समझ की कोशिश करा कि अकाली दल का स्टैंड की है इस मुद्दे पर। बैंस साहब सर तुहाडा भी बहुत स्वागत है सर जी, थैंक यू। सब तो पहला सवाल चन्नी साहब तुहानू करना चाहूँगा, चन्नी साहब तुहाडी सरकार ने सारे ऑर्डिनेंस लिया के किसानां नूं उस हालात में खड़ा कर दिता जिथों किसान बाहर नहीं निकल सकता। चन्नी साहब
ਕੇਪੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਕਰਾਂਗਾ ਕਿ ਇਹ ਜਿਹੜੇ ਆਰਡੀਨੈਂਸ ਹੈਗੇ ਨੇ ਇਹ ਬਹੁਤ ਹੀ ਵਿਚਾਰ ਵਿਮਰਸ਼ ਤੋਂ ਬਾਅਦ ਔਰ ਖਾਸ ਕਰਕੇ ਜਿਹੜੀਆਂ 7 ਸਟੇਟਸ ਨੇ ਐਗਰੀ ਪ੍ਰਧਾਨ ਹੈਗੀਆਂ ਨੇ ਉਹਨਾਂ ਦੇ ਚੀਫ ਮਿਨਿਸਟਰ ਦੀ ਮੀਟਿੰਗ ਕਰਕੇ ਔਰ ਉਹਦੀਆਂ ਪ੍ਰੋਸੀਡਿੰਗਸ ਰਿਕਾਰਡ ਕਰਕੇ ਔਰ ਉਹਨਾਂ ਤੋਂ ਸਾਰੇ ਮਸ਼ਵਰੇ ਲੈ ਕੇ ਔਰ ਉਹਦੇ ਬੇਸਿਸ ਦੇ ਉੱਪਰ ਇਹ ਜਿਹੜਾ ਇੱਕ ਕਾਨੂੰਨ ਜਿਹੜੇ ਹੈਗੇ ਆਰਡੀਨੈਂਸ ਹੈਗੇ ਉਹ ਲਿਆਂਦੇ ਗਏ ਨੇ ਔਰ ਇਹਦੇ ਵਿੱਚ 1955 ਦਾ ਸੈਂਸ਼ਲਿਕ ਮੋਨਟਰੀਜ਼ ਐਕਟ ਸੀਗਾ ਉਹ ਉਸ ਵੇਲੇ ਬਣਿਆ ਸੀ ਜਦੋਂ ਅਸੀਂ ਆਤਮ ਨਿਰਭਰ ਨਹੀਂ ਸੀਗੇ ਔਰ ਸਭ ਅਸੀਂ ਆਪਾਂ ਨੂੰ ਯਾਦ ਹੋਣਾ ਹੈ ਕਿ ਜਿਹੜੀ ਲਾਲ ਕਾਨ ਕਾਂਧੀ ਸੀ ਮੈਕਸੀਕਨ ਉਹ ਚੰਨੀ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਉਸ ਹਾਈ ਪਾਵਰ ਕਮੇਟੀ ਦਾ ਹਿੱਸਾ ਰਹੇ ਆ ਬਿਲਕੁਲ ਮੇਰੇ ਕੋਲ ਪ੍ਰੋਸੀਡਿੰਗਸ ਨੇ ਔਰ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਸਰ ਪ੍ਰੋਸੀਡਿੰਗ ਮੇਰੇ ਕੋਲ ਹੀ ਪਈਆਂ ਚੰਨੀ ਸਾਹਿਬ ਪ੍ਰੋਸੀਡਿੰਗ ਮੇਰੇ ਕੋਲ ਹੀ ਪਈਆਂ ਕਾਂਗਰਸ ਕਹਿ ਰਹੀ ਹੈ ਸੀਐਮ ਸਾਹਿਬ ਉੱਥੇ ਗਏ ਨਹੀਂ ਸੀਐਮ ਸਾਹਿਬ ਉਸ ਮੀਟਿੰਗ ਦਾ ਹਿੱਸਾ ਹੀ ਨਹੀਂ ਰਹੇ ਨੀਤੀ ਆਯੋਗ ਦੀ ਮੀਟਿੰਗ ਹੈ ਕੋਈ ਜਿਹੜਾ ਪਹਿਲਾਂ ਤਾਂ ਫਿਰ ਇਹੀ ਫੈਸਲਾ ਹੋ ਜਾਵੇ ਕਿ ਗਏ ਕਿ ਨਹੀਂ ਗਏ ਕਿਸੇ ਬੰਦਾ ਜਿਹੜਾ ਬੰਦਾ ਨਹੀਂ ਜਾਂਦਾ ਖਾਸ ਕਰਕੇ ਦੀ ਆਨਰੇਬਲ ਚੀਫ ਮਿਨਿਸਟਰ ਉਹਦੀ ਹਾਜ਼ਰੀ ਕਿੱਦਾਂ ਲੱਗ ਜਾਏਗੀ ਠੀਕ ਠੀਕ ਹੈ ਸਰ ਜਿਹੜੀ ਸੈਕੰਡ ਮੀਟਿੰਗ ਹੈ ਉਹਦੇ ਜਿਹੜੀ ਬੰਬੇ ਹੋਈ ਉਹਦੇ ਤੇ ਮੰਤਰੀ ਬਾਦਲ ਜੀ ਗਏ ਨੇ ਉਹ ਵੀ ਕਹਿ ਦੇਣ ਸਾਡੀ ਮੀਟਿੰਗ ਅਸੀਂ ਸਾਡੀ ਗਲਤ ਹਾਜ਼ਰੀ ਲੱਗ ਗਈ ਠੀਕ ਹੈ ਕੈਪਟਨ ਸੰਦੀਪ ਸੰਧੂ ਸੀਐਮ ਸਾਹਿਬ ਉਸ ਮੀਟਿੰਗ ਵਿੱਚ ਸ਼ਾਮਲ ਸੀ ਕੇਪੀ ਜੀ ਇਹ ਜਿਹੜੀ ਡਰਾਫਟ ਕਮੇਟੀ ਤੁਹਾਡੇ ਕੋਲ ਵੀ ਤੁਸੀਂ ਕਹਿੰਦੇ ਪਏ ਆ ਚੰਨੀ ਸਾਹਿਬ ਕੋਲ ਵੀ ਪਿਆ ਹੈ ਇਹਦੇ ਤੁਹਾਡੇ ਕੋਲ ਕਿੰਨੇ ਸਫ਼ੇ ਹੈਗੇ ਕਿਸੇ ਵੀ ਸਫ਼ੇ ਨੂੰ ਪੜ੍ਹ ਲਓ ਇੱਕ ਮਿੰਟ ਆਪਾਂ ਮੰਨ ਕੇ ਚੱਲੀਏ ਕਿ ਮੁੱਖ ਮੰਤਰੀ ਸਾਹਿਬ ਜੇ 6 ਮੈਂਬਰੀ ਜਾਂ 7 ਮੈਂਬਰੀ ਕਮੇਟੀ ਹੈਗੀ ਹੈ ਉਹ ਜਾਂ ਉਹਨਾਂ ਦਾ ਨੁਮਾਇੰਦਾ ਇਸ ਕਮੇਟੀ ਦਾ ਹਿੱਸੇਦਾਰ ਹੈ ਇਸ ਨੂੰ ਮੰਨ ਕੇ ਆਪਾਂ ਗੱਲ ਕਰੀਏ ਤਾਂ ਮੈਨੂੰ ਇਹ ਦੱਸੋ ਜਿਹੜੇ 7 ਪੇਜਾਂ ਦੀ ਰਿਕਮੈਂਡੇਸ਼ਨ ਹੈ ਜਿਹੜੀ ਚੰਨੀ ਸਾਹਿਬ ਨੇ ਗੱਲ ਕੀਤੀ ਇਹਦੇ ਵਿੱਚ ਆਰਡੀਨੈਂਸਿਸ ਦੀ ਗੱਲ ਕਿੱਥੇ ਕੀਤੀ ਗਈ ਹੈ ਇਹਦੇ ਵਿੱਚ ਆਰਡੀਨੈਂਸਿਸ ਦੀ ਗੱਲ ਨਹੀਂ ਹੈ ਇਹ ਵਿਚਾਰ ਸਰ ਇੱਕ ਮਿੰਟ ਮੇਰੀ ਬੇਨਤੀ ਹੈ ਚੰਨੀ ਸਰ ਸੋਰੀ ਤੁਸੀਂ ਮੇਰੇ ਤੋਂ ਸੀਨੀਅਰ ਹੋ ਐਕਸਪੀਰੀਅੰਸ ਵਿੱਚ ਵੀ ਐਕਸਪਰਟਸ ਦੇ ਵਿੱਚ ਵੀ ਤੁਸੀਂ ਸੀਨੀਅਰ ਆਈਐਸ ਆਫਿਸਰ ਬਣ ਕੇ ਰਿਟਾਇਰ ਹੋਏ ਹੋ ਇਹਦੇ ਵਿੱਚ ਕੇਪੀ ਜੀ ਮੈਂ ਗੱਲ ਇਹੀ ਕਹਿਣੀ ਚਾਹੁੰਦਾ ਕਿ ਉਦੋਂ ਜਿਹੜੀ ਇਹ ਕਮੇਟੀ ਸੀ ਜਾਂ ਇਹ ਜਿਹੜਾ ਡਰਾਫਟ ਬਣਿਆ ਇਹਦੇ ਵਿੱਚ ਕੀ ਮੁੱਦੇ ਸੀ 6 ਜਾਂ 7 ਮੁੱਦੇ ਜਿਹੜੇ ਮੇਨ ਸੀ ਉਹ ਇਹਦੇ ਵਿੱਚ ਡਿਸਕਸ ਹੋਏ ਉਹਦੇ ਵਿੱਚ ਭਾਵੇਂ ਲੈ ਕੇ ਚੱਲੋ ਵੀ ਜਿਹੜੇ ਇਹਨਾਂ ਦੇ ਆਪਣੇ ਐਕਟਸ ਹੈਗੇ ਆ ਏ ਪੀ ਐਮ ਸੀ ਜਾਂ APLM ਐਕਟ ਹੈਗਾ ਉਹਨੂੰ ਕਿਵੇਂ ਲੈ ਕੇ ਆਉਣਾ ਹੈ ਉਹਦੇ ਨਾਲ ਮਾਰਕੀਟਿੰਗ ਨੂੰ ਆਪਾਂ ਕਿਵੇਂ ਦੇਖਣਾ ਹੈ ਜਿਹੜਾ ਛੋਟਾ ਕਿਸਾਨ ਹੈ ਜਿਹੜਾ 86% ਕਿਸਾਨ ਸਾਡਾ 2 ਹੈਕਟਰ ਦੇ ਵਿੱਚ ਹੀ ਜਿਹਦਾ ਸਾਰਾ ਕੁਛ ਸਮਾਪਤ ਹੋ ਜਾਂਦਾ ਜਿਹੜਾ ਗਰੀਬ ਵੀ ਹੈ ਜਿਹੜਾ ਅਨਐਜੂਕੇਟਡ ਵੀ ਹੈ ਉਹ ਓਪਨ ਮਾਰਕੀਟ ਨੂੰ ਨਹੀਂ ਹੈਂਡਲ ਕਰ ਸਕਦਾ ਕੈਪਟਨ ਸੰਦੀਪ ਸੰਧੂ ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਰਿਕਾਰਡ ਰੱਖਿਆ ਜਾਂਦਾ ਸਰ ਉਹ ਰਿਕਾਰਡ ਹੈ ਪੂਰਾ ਘੋਖ ਕੇ ਰੱਖਿਆ ਜਾਂਦਾ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਰਾਓ ਸਾਹਿਬ ਨੇ ਉੱਥੇ ਝੂਠ ਬੋਲਤਾ 110% ਝੂਠ ਬੋਲਿਆ ਸਫੇਦ ਝੂਠ ਬੋਲਿਆ ਉਹ ਇਸ ਕਰਕੇ ਬੋਲਿਆ ਕਿ ਕਿਉਂ ਮੇਰੀ ਗੱਲ ਹੈ ਸਰ ਆਪਾਂ ਇੱਥੇ ਬੈਠੀ ਹੈ ਆਰਡੀਨੈਂਸਿਸ ਬੀਜੇਪੀ ਦਾ ਸਟੈਂਡ ਬੜਾ ਸਪਸ਼ਟ ਹੈ ਜਿਵੇਂ ਚੰਨੀ ਸਾਹਿਬ ਨੇ ਕਿਹਾ ਕਿ ਅਸੀਂ ਇਹ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਆਰਡੀਨੈਂਸਿਸ ਲੈ ਕੇ ਆਉਣੇ ਹਾਂ ਬਾਕੀ ਕਿਸਾਨਾਂ ਦਾ ਜੋ ਹੈ ਜਾਂ ਨਹੀਂ ਸਾਡੇ ਮੁਤਾਬਿਕ ਆਰਡੀਨੈਂਸ ਆਉਣੇ ਚਾਹੀਦੇ ਕੈਬਨਿਟ ਕਰਦੀ ਹੈ ਜੇ ਯੂਨੀਅਨ ਕੈਬਨਿਟ ਦੇ ਵਿੱਚ ਹੋਇਆ ਤਾਂ ਉਹਦੇ ਵਿੱਚ ਜਿਹੜੇ ਸਾਡੇ ਇੱਥੇ ਜਿਹੜੇ ਅਕਾਲੀ ਦਲ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ ਉਹਨਾਂ ਦੀ ਜਿਹੜੀ ਧਰਮ ਪਤਨੀ ਜੀ ਹੈ ਸ਼੍ਰੀਮਤੀ ਹਰਸਿਮਰਤ ਕੌਰ ਬਾਦਲ ਉਹ ਆਰਡੀਨੈਂਸ ਦਾ ਹਿੱਸਾ ਬਣਦੇ ਆ ਬਤੌਰ ਮਿਨਿਸਟਰ ਗੱਲਾਂ ਉਹ ਵੀ ਕਾਫੀ ਸਪਸ਼ਟ ਨੇ ਵੈਸੇ ਕਿਉਂਕਿ ਮੈਂ ਅੱਜ ਅਖਬਾਰਾਂ ਪੜ੍ਹ ਰਿਹਾ ਸੀ ਸੀਐਮ ਸਾਹਿਬ ਤਾਂ ਡਿਸੋਸੀਏਟ ਕਰ ਗਏ ਉਹਦੇ ਨਾਲ ਉਹ ਤਾਂ ਕਹਿ ਰਹੇ ਨੇ ਕਿ ਨਹੀਂ ਸਾਡੇ ਵੱਲੋਂ ਅਸੀਂ ਕੋਈ ਸਹਿਮਤੀ ਨਹੀਂ ਦਿੱਤੀ ਲੇਕਿਨ ਸੰਧੂ ਸਾਹਿਬ ਕਹਿ ਰਹੇ ਨੇ ਕਿ ਸਹਿਮਤੀ ਤਾਂ ਦਿੱਤੀ ਹੋਏਗੀ ਲੇਕਿਨ ਇਹ ਆਰਡੀਨੈਂਸ ਦੀ ਗੱਲ ਨਹੀਂ ਹੈ ਤੋ ਪਹਿਲਾਂ ਤਾਂ ਪਤਾ ਨਹੀਂ ਹੈ ਕਿ ਸੀਐਮ ਸਾਹਿਬ ਠੀਕ ਕਹਿ ਰਹੇ ਨੇ ਕਿ ਸੰਧੂ ਸਾਹਿਬ ਠੀਕ ਕਹਿ ਰਹੇ ਨੇ ਤੋ ਦੂਸਰੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਸੀਐਮ ਸਾਡੇ ਪਹਿਲਾਂ ਮੈਂ ਅਕਾਲੀ ਦਲ ਦਾ ਸਟੈਂਡ ਸੀ ਅਕਾਲੀ ਦਲ ਦਾ ਸਟੈਂਡ ਸ਼ੁਰੂ ਤੋਂ ਇੱਕ ਰਿਹਾ ਕਿ ਜਦੋਂ ਤੱਕ ਇਹਨਾਂ ਆਰਡੀਨੈਂਸਿਸ ਬਾਰੇ ਕਿਸਾਨਾਂ ਦੇ ਖਦਸ਼ੇ ਦੂਰ ਨਹੀਂ ਹੁੰਦੇ
इन्हों रिव्यू कर लिया जाए, लोड़ पैंदी तां इन्हों छड़ता जाए, जे किसान मनदे आ कोई होर कलॉज पाण तां उन्हों मना लिया जाए। किसान जथेबंदियां सर सुखबीर सिंह बादल दे घर जाके उन्हां नूं मिलियां सी, उदों वी सर सुखबीर सिंह बादल उन्हां ने कहा सी कि जो ड्राफ्ट तुसीं देना चाहुंदे आ कि इस ऑर्डीनेंस नूं जदों एक्ट विच लियांदा जाएगा, जो ड्राफ्ट आपां छपाना चाहुंदे आ तुसीं लिख के लै लो, मेरे नाल चलो, जो तुसीं कहोगे मैं उही गल करूंगा, मन्नणगे ठीक आ, नहीं मन्नणगे तां मैं तुहाडे नाल धरने ते बैठांगा। अच्छा, वह चलो वह सारी गल अखबार आई है, तुम पढ़ी होएगी, लेकिन उस तो बाद असी अपने तौर पर एफर्ट करते रहे हैं कि ऑर्डीनेंस ठीक हो गया, लेकिन क्योंकि ऑर्डीनेंस आने तो बाद गल्लां बहुत सामने आ गई ने, किसानों ने भी अपने खदशे जाहिर किए ने, असी भी होर स्टडी किया है, पार्टी ने भी स्टडी किया है, तो इस करके तुम इनू ऑर्डीनेंस न रिव्यू करो। रिव्यू करने का मतलब है कि इनू बिल ना बनाओ, इनू इनू लैप्स हो लें दो या इनू खत्म हो लें दो। तो इस करके अंडरस्टैंड क्लीयर है कि खेती ऑडियंस ते सियासी मेनो मेनो विच किसान कित्थे खड़ा। बैंस साहब, तुसी इस तो पहला ब्रेक तो पहला एक क्या सीगा कि एक्सेप्टेबल नहीं है तुहानू इह ऑर्डीनेंस। बैंस साहब, मेरा सवाल यह है कि 18 दिनों के सैशन दे विच जो तुसी इह विरोध दर्ज करा रहे सीगे, पहले दिन ही यह सब कुछ टेबल कर दिता जाता। बैंस साहब, हुण तुहाडा स्टैंड की है, तुहाडे सवाल तुहाडे विरोधी खड़ा कर रहे हैं कि दो मैंबर पार्लीमेंट अकाली दल के दोनों सदन में नहीं सीगे, इहदा मतलब की समझा जाए, तुसी नाराज़ हो गए बीजेपी नालों, जां तुहाडा स्टैंड है जिहड़ा बीजेपी समझदी नहीं पई? देखो, बीजेपी नाल नाराज़ होना जां ना नाराज़ होना तां इशू नहीं है, इशू यह है कि असी जिहड़ा इह ऑर्डीनेंस जिन्हों एक्ट बनाना चाहते ने असी उहदे नाल सहमत हाँ कि नहीं सहमत, जवाब स्पष्ट के नहीं है, है। तो उहदे बारे लेकिन एक यह है कि असी क्योंकि पोलीटिकल पार्टी हाँ, साढ़े पूरे एफर्ट्स होंगे आ पहला कि अपने क्लाउट न अपनी जी कहने हमने गुड ऑफिस थोड़े है उन्होंने यूज करके कोई लाभ या फायदा करने की कोशिश करिए जिस वर्ग में असी लाभ पहुँचा चाहते हैं। तो उस करके असी यह गल तो पहले दिन तो कही है, फर्स्ट डे तो, कि इहदे बारे खदशे दूर किए जाण। जे असीं ना कह रहे होंगे तो फिर सानू की लोड़ सी कि सेंटर दे वजीर ते जोर पाउंदे कि तुसीं प्रेस कॉन्फ्रेंस करो। बैंस साहब, इक चीज होर साफ कर दो, मेरी बेनती पूरी कर लैंदे हो, नहीं तुसीं मैनूं गल कर लैंदे हो, बोलो बोलो। और फिर असीं की लोड़ सी सानू कि असीं सेंटर नूं इह कहिंदे कि तुसीं लैटर जारी करो, लिखती तौर ते जबानी लोकी यकीन नहीं कर रहे, लेकिन फिर जदों उह वी नहीं होया तां साडा बयान उसे वेले आया कि लैटर दा असीं वेलकम करदे आ, लेकिन क्योंकि किसानां दे सैटिस्फैक्शन नहीं हुई है इस करके कोई वह कदम चुके जान जिन्हों के किसान सीधे तौर के उत्ते हाँ करन। तो वह साडा स्टैंड तो क्लीयर है, बिकॉज जिहड़े बंदे भी स्टेक होल्डर ने इस केस दे विच किसान ने, तो वह जब तक सैटिस्फाइड नहीं है तो पोलीटिकल पार्टी ने तो सिर्फ उन्हां दी गल नूं आर्टिकुलेट करना ना, तो जब वह सैटिस्फाइड नहीं है तो असीं की आर्टिकुलेट करिए, देयरफोर वी गो बाई वट द फार्मर्स से। बैंस साहब, ये जो ऑर्डीनेंस पार्लीमेंट में लिया जाता है, जो 5 जून में ऑर्डीनेंस बारे गलबात होती है, सर केंद्रीय कैबिनेट चो लंघ के आता? बैंस साहब, बैंस साहब, ये ऑर्डीनेंस जो पार्लीमेंट में लैके आने सर केंद्रीय कैबिनेट चो लंघ के आता सर, ये ऑर्डीनेंस जो पार्लीमेंट में जाता है ये कैबिनेट केंद्रीय कैबिनेट चो लंघ के ही आता है। हरसिमरत कौर बादल होना ने भी इस कैबिनेट इस जिहड़ा हैगा उहनूं देखिया, अज उन्होंने एक इहदे ते बयान भी दिता हैगा कि मैं उस वेले भी एतराज कीते सीगे, ते उस वेले मैनूं कहा गया सीगा कि ऑर्डीनेंस आ लैण दिओ, असीं बिल लियावांगे तां उहदे विच जो तुसीं चाहुंदे असीं कर लांगे। तो उह तुसीं पढ़ लिया होएगा बयान बीबा जी दा आया हैगा हरसिमरत कौर बादल दा। तो वह क्योंकि कुदरती गल है, ऑर्डीनेंस तो एक टैंपरेरी मैजर हुंदा है, उहनूं जद तक एक्ट नहीं बनाया जांदा तो उहदा कोई एड्डा परमानेंट गल नहीं हुंदी। तो इस करके सानूं भी यही सीगा, तां ही असीं कह रहे सी बार बार एक्ट एक्ट लियाणा तां उहदे विच चेंजेस करो जिहड़े किसान कह रहे ने। सो जे नहीं हुंदियां तां फिर असीं अपनी गल ते खड़े हाँ। सर, 5 जून तो 15 सितंबर तक अकाली दल दे तोखले है, वह बीजेपी ने नहीं सुने का मतलब यह समझा जाए? बैंस साहब, असीं डिबेट अगे वधावांगे फिर इत्थों। ਤੁਹਾਡੀ ਆਵਾਜ਼ ਕੱਟ ਰਹੀ ਹੈ ਜੀ। ਬੈਂਸ ਸਾਹਿਬ, 5 ਜੂਨ ਤੋਂ 15 ਸਤੰਬਰ ਤੱਕ ਬੀਜੇਪੀ ਨੇ ਅਕਾਲੀ ਦਲ ਦੀ ਗੱਲ ਨਹੀਂ ਸੁਣੀ? ਨਹੀਂ, ਇਹਦੇ ਵਿੱਚ ਗੱਲ ਸੁਣੀ ਨਹੀਂ ਸੁਣੀ ਦੀ ਗੱਲ ਕੋਈ ਨਹੀਂ, ਸਾਡੀਆਂ ਆਪਣੀਆਂ ਕਨਵਿਕਸ਼ਨਸ ਨੇ, ਉਹਨਾਂ ਦੀਆਂ ਆਪਣੀਆਂ ਹੋਣਗੀਆਂ, ਇਹ ਡਿਫਰੈਂਸ ਆਫ ਓਪੀਨੀਅਨ ਹੁੰਦੇ ਆ, ਲੇਕਿਨ ਗੱਲ ਇਹ ਨਹੀਂ ਹੈ। ਗੱਲ ਇਹ ਹੈ ਕਿ ਉਹ ਕਿੱਥੇ ਖੜੇ ਆ, ਅਸੀਂ ਕਿੱਥੇ ਖੜੇ ਆ, ਅਸੀਂ ਆਪਣੀ ਗੱਲ ਤੇ ਖੜੇ ਆ ਕਿ ਨਹੀਂ ਖੜੇ। ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਆਪਣੇ ਵੱਲੋਂ ਜ਼ੋਰ ਲਾ ਰਹੇ ਸੀਗੇ, ਲਾ ਰਹੇ ਹਾਂ, ਅਜੇ ਵੀ ਅਸੀਂ ਕਹਿੰਦੇ ਹਾਂ ਕਿ ਜਦ ਤੱਕ ਇਹ ਬਿੱਲ ਦੇ ਉੱਤੇ ਵੋਟਿੰਗ ਨਹੀਂ ਹੁੰਦੀ, ਅਸੀਂ ਉਦੋਂ ਤੱਕ ਅਸੀਂ ਐਫਰਟ ਕਰਾਂਗੇ ਵੀ ਇਹਨੂੰ ਤੁਸੀਂ ਕਿਸਾਨਾਂ ਦੇ ਹਿਸਾਬ ਨਾਲ ਬਣਾਓ,
ਜੇ ਨਹੀਂ ਹੁੰਦਾ ਤਾਂ ਦੇਨ ਆਫ ਕੋਰਸ ਜੋ ਫਿਰ ਸਾਡਾ ਸਾਡੀ ਜ਼ਮੀਰ ਕਹਿੰਦੀ ਉਹ ਕਰਾਂਗੇ। ਸਰ ਪਹਿਲੇ ਦਿਨ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਸਦਨ ਵਿੱਚੋਂ ਗੈਰ ਹਾਜ਼ਰ ਕਿਉਂ ਰਹੇ? ਦੇਖੋ ਤੁਸੀਂ ਦੇਖਿਆ ਹੋਣਾ ਕਿ ਸਦਨ ਵਿੱਚ ਹਮੇਸ਼ਾ ਤਾਂ ਕੋਈ ਹਾਜ਼ਰ ਨਹੀਂ ਰਹਿੰਦਾ, ਹਮੇਸ਼ਾ ਕਿਸੇ ਵੀ ਸੈਸ਼ਨ ਦੇ ਵਿੱਚ ਚਾਹੇ ਪ੍ਰਾਈਮ ਮਿਨਿਸਟਰ ਹੋਵੇ ਜਾਂ ਕੋਈ ਵੀ ਹੋਵੇ। ਸੋ ਉਹਦੇ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ ਵੀ ਉਸ ਦਿਨ ਹਾਜ਼ਰ ਕਿਉਂ ਨਹੀਂ ਸੀ, ਅੱਜ ਹਾਜ਼ਰ ਕਿਉਂ ਆ, ਅੱਜ ਮੈਟਰ ਕਰਦਾ ਕਿ ਅੱਜ ਹਾਜ਼ਰ ਹੈ ਕਿ ਨਹੀਂ ਹੈਗੇ, ਅੱਜ ਪ੍ਰਧਾਨ ਸਾਹਿਬ ਹਾਜ਼ਰ ਹੈ ਕਿ ਨਹੀਂ। ਸਭ ਤੋਂ ਮੈਟਰ ਕਰਦੇ ਆ ਪ੍ਰਧਾਨ, ਪ੍ਰਧਾਨ ਸਾਹਿਬ ਕਿਉਂਕਿ ਪਾਰਟੀ ਨੂੰ ਰਿਪ੍ਰੈਜੈਂਟ ਕਰਦੇ ਆ, ਤਾਂ ਪ੍ਰਧਾਨ ਸਾਹਿਬ ਪ੍ਰੈਜੈਂਟ ਹੈ ਕਿ ਨਹੀਂ ਹੈ ਜਦੋਂ ਮੈਟਰ ਕਰਦਾ, ਅੱਜ ਮੈਟਰ ਕਰਦਾ ਅੱਜ ਹਾਜ਼ਰ ਹੈ ਕਿ ਨਹੀਂ ਹੈ। ਚਲੋ ਇੱਕ ਹੋਰ ਸਵਾਲ ਤੁਹਾਡੇ ਤੋਂ ਲੈਣਾ, ਫਿਰ ਮੈਂ ਦੂਜੇ ਮਹਿਮਾਨਾਂ ਕੋਲ ਜਾਊਂਗਾ। ਬੈਂਸ ਸਾਹਿਬ, ਸਭ ਤੋਂ ਇੰਪੋਰਟੈਂਟ ਡੇ ਹੁੰਦਾ ਹੈ ਵੋਟਿੰਗ ਡੇ, ਉਹ ਅੱਜ ਹੈ। ਠੀਕ ਹੈ ਬੈਂਸ ਸਾਹਿਬ, ਰਾਓ ਸਾਹਿਬ ਨੇ ਸਰ ਸੱਚ ਬੋਲਿਆ ਕਿ ਝੂਠ ਬੋਲਿਆ ਉੱਥੇ ਪਾਰਲੀਮੈਂਟ 'ਚ? ਕਿਹੜਾ ਜੀ? ਜਿਹੜਾ ਉਹਨਾਂ ਨੇ ਕਿਹਾ ਕਿ 6 ਸੂਬਿਆਂ ਦੇ ਮੁੱਖ ਮੰਤਰੀ ਹਾਜ਼ਰ ਸੀਗੇ, ਮਨਪ੍ਰੀਤ ਸਿੰਘ ਬਾਦਲ ਵੀਡੀਓ ਕਾਨਫਰੰਸ ਦੇ ਜ਼ਰੀਏ ਹਾਜ਼ਰ ਸੀਗੇ। ਦੇਖੋ ਇਹਦਾ ਬੈਸਟ ਜਵਾਬ ਤਾਂ ਵੈਸੇ ਉਹੀ ਦੇ ਸਕਦੇ ਨੇ, ਪਰ ਮੈਂ ਜੋ ਕਹਿੰਦਾ ਉਹ ਇਹ ਹੈ ਕਿ ਜਿਹੜੇ ਮਿੰਟਸ ਜਾਰੀ ਹੋਏ ਨੇ ਜਿਹਨੂੰ ਸੰਧੂ ਸਾਹਿਬ ਵੀ ਰੈਫਰ ਕਰ ਰਹੇ ਸੀਗੇ, ਉਹ ਮੀਟਿੰਗ ਮੀਟਿੰਗ ਦੇ ਵਿੱਚ ਜੋ ਕੁਛ ਵੀ, ਦੇਖੋ ਮੈਂ ਵੀ ਸਰਕਾਰਾਂ ਦੇ ਵਿੱਚ ਰਿਹਾ ਹੈਗਾ, ਕਈ ਵਾਰੀ ਮੁੱਖ ਮੰਤਰੀਆਂ ਦੀ ਮੀਟਿੰਗ ਹੁੰਦੀ ਹੈ ਤੇ ਕਈ ਵਾਰੀ ਮੁੱਖ ਮੰਤਰੀ ਆਪ ਨਹੀਂ ਜਾ ਪਾਉਂਦੇ ਤਾਂ ਉਹ ਕਿਸੇ ਨਾ ਕਿਸੇ ਸੀਨੀਅਰ ਮਿਨਿਸਟਰ ਸਾਹਿਬਾਨ ਨੂੰ ਡੈਜ਼ਿਗਨੇਟ ਕਰ ਦਿੰਦੇ ਆ ਕਿ ਹੀ ਵਿਲ ਰਿਪ੍ਰੈਜੈਂਟ ਅਸ। ਲੇਕਿਨ ਉਹ ਜਾਣ ਤੋਂ ਪਹਿਲਾਂ ਹੁੰਦਾ ਕੀ ਹੈ, ਇਹ ਬਹੁਤ ਇੰਪੋਰਟੈਂਟ ਹੈ ਕਿ ਉਹ ਤੋਂ ਪਹਿਲਾਂ ਹੁੰਦਾ ਹੈ ਕਿ ਪਹਿਲਾਂ ਇਨ ਹਾਊਸ ਡਿਸਕਸ਼ਨ ਹੁੰਦੀ ਹੈ ਜਿਹਦੇ ਕਿ ਚੀਫ ਸੈਕਟਰੀ ਜਾਂ ਕੰਸਰਨਡ ਮਹਿਕਮੇ ਦਾ ਸੈਕਟਰੀ ਔਰ ਹੋਰ ਜਿਹੜੇ ਐਡਵਾਈਜ਼ਰ ਹੁੰਦੇ ਨੇ ਉਹ ਜਾਂ ਜਿਹੜੇ ਐਕਸਪਰਟ ਆਫ ਦਾ ਫੀਲਡ ਉਹਨਾਂ ਨੂੰ ਇਨਵੋਲਵ ਕਰਕੇ ਸੀਐਮ ਮੀਟਿੰਗ ਕਰਦੇ ਆ ਕਿ ਸਟੇਟ ਦਾ ਵਿਊ ਕੀ ਦੇਣਾ ਉੱਥੇ, ਔਰ ਸਟੇਟ ਦਾ ਵਿਊ ਜਿਹੜਾ ਵੀ ਹੁੰਦਾ ਉਹ ਜਿਹੜਾ ਵੀ ਮਿਨਿਸਟਰ ਉੱਥੇ ਜਾਂਦਾ ਉਹ ਦਿੰਦਾ। ਸੋ ਉੱਥੇ ਜਾ ਕੇ ਜੋ ਮਨਪ੍ਰੀਤ ਸਿੰਘ ਬਾਦਲ ਹੋਣਾ ਨੇ ਦਿੱਤਾ ਉਹ ਕੋਈ ਉਹਨਾਂ ਦੀ ਨਿੱਜੀ ਰਾਏ ਨਹੀਂ ਹੈ, ਉਹ ਐਰੇ ਬਤੌਰ ਮਿਨਿਸਟਰ ਦਿੱਤਾ ਉਹਨਾਂ ਨੇ। ਠੀਕ ਹੈ ਸਰ, ਬਤੌਰ ਰਿਪਰੈਜ਼ੈਂਟੇਟਿਵ ਆਫ ਦਾ ਗਵਰਨਮੈਂਟ। ਠੀਕ ਹੈ ਬੈਂਸ ਸਾਹਿਬ, ਠੀਕ ਹੈ ਬੈਂਸ ਸਾਹਿਬ, ਉਹ ਮੀਟਿੰਗ ਜਿਹੜੀ ਸੀ ਮੈਂ ਗੱਲ ਕਰ ਰਿਹਾ, ਨਹੀਂ ਨਹੀਂ ਮੈਂ ਗੱਲ ਕਰਦਾ ਉਹ ਮੀਟਿੰਗ ਜਿਹੜੀ ਸੀ ਉਹ ਇਹਨਾਂ ਮੁੱਦਿਆਂ ਉੱਤੇ ਹੀ ਹੈ ਔਰ ਉਸ ਮੀਟਿੰਗ ਦੇ ਬੇਸ ਦੇ ਉੱਤੇ ਆਰਡੀਨੈਂਸ ਆਇਆ ਹੁੰਦਾ। ਠੀਕ ਹੈ ਸਰ, ਠੀਕ ਹੈ। ਸੰਦੀਪ ਸੰਧੂ ਜੀ, 1 ਜੁਲਾਈ 2019 ਨੂੰ ਕੈਪਟਨ ਅਮਰਿੰਦਰ ਸਿੰਘ ਉਸ ਹਾਈ ਪਾਵਰ ਕਮੇਟੀ ਵਿੱਚ ਸ਼ਾਮਲ ਸੀ, ਉਸ ਬੈਠਕ ਵਿੱਚ ਸ਼ਾਮਲ ਸੀ ਜਾਂ ਨਹੀਂ, ਜਾਂ ਉਹਨਾਂ ਦੀ ਥਾਂ ਤੇ ਕੋਈ ਹੋਰ ਰਿਪ੍ਰੈਜੈਂਟੇਟਿਵ ਉੱਥੇ ਤੁਹਾਡਾ ਹਾਜ਼ਰ ਸੀ ਜਾਂ ਨਹੀਂ? ਦੇਖੋ ਕੇਪੀ ਜੀ, ਮੈਂ ਪਹਿਲਾਂ ਬੈਂਸ ਸਾਹਿਬ ਨੇ ਬੜੇ ਵਿਸ਼ੇ ਅੱਜ ਬੋਲੇ ਹੈਗੇ ਆ, ਬੜੇ ਅੱਛੇ ਰਾਈਟਰ ਵੀ ਆ, ਅੱਜ ਪਤਾ ਲੱਗਿਆ ਬੜੇ ਅੱਛੇ ਓਰੇਟਰ ਵੀ ਹੈਗੇ ਆ। ਜਿਹੜੇ ਇਹਨਾਂ ਨੇ ਇਸ਼ੂਜ਼ ਜਿਸ ਤਰੀਕੇ ਨਾਲ ਟੈਕਲ ਕੀਤੇ ਆ, ਮੈਂ ਤਕਰੀਬਨ 2 ਮਹੀਨੇ ਤੋਂ ਇਹ ਡਿਬੇਟ ਦੇ ਵਿੱਚ ਹਿੱਸਾ ਲੈਂਦਾ ਆ ਰਿਹਾ ਔਰ ਇਹਨਾਂ ਦੇ ਬੜੇ ਸਪੀਕਰ ਆਏ ਹੈਗੇ ਆ, ਬੜੇ ਲੀਡਰ ਸਾਹਿਬਾਨ ਆਏ ਆ, ਇਸ ਵਰਸਟਾਈਲ ਔਰ ਇਸ ਵਧੀਆ ਤਰੀਕੇ ਨਾਲ ਗੱਲ ਨਹੀਂ ਕਰ ਸਕੇ ਕਿ ਸ਼੍ਰੋਮਣੀ ਜਿਹੜਾ ਅਕਾਲੀ ਦਲ ਹੈ ਉਹਨਾਂ ਦਾ ਜਿਹੜਾ ਪ੍ਰਧਾਨ ਹੈ ਜਦੋਂ ਉਹ ਸਦਨ ਵਿੱਚ ਜਾਂਦਾ ਤਾਂ ਉਹ ਪਾਰਟੀ ਰਿਪ੍ਰੈਜੈਂਟ ਕਰਦਾ, ਪਰ ਜਦੋਂ ਇਹਨਾਂ ਦਾ ਐਮ ਪੀ ਬਤੌਰ ਮਿਨਿਸਟਰ ਇੱਕ ਕੈਬਨਿਟ ਮੀਟਿੰਗ ਅਟੈਂਡ ਕਰਦਾ ਉਹਦੇ ਵਿੱਚ ਕੋਈ ਆਪਦਾ ਡਿਸੈਂਟਿੰਗ ਨੋਟ ਨਹੀਂ ਦਿੰਦਾ। ਜਿਹੜਾ ਸਟੇਟਮੈਂਟ ਬੀਬਾ ਜੀ ਅੱਜ ਜਾਰੀ ਕਰ ਰਹੇ ਹੈ ਕਿ ਇਹ 5 ਜੂਨ ਨੂੰ ਜਾਂ ਜਦੋਂ ਵੀ ਆਰਡੀਨੈਂਸ ਆਇਆ ਸੀ ਜਾਂ ਇਹਨਾਂ ਨੇ ਕੈਬਨਿਟ ਦੇ ਵਿੱਚ ਲਿੱਤਾ ਸੀ ਕਿ ਉਦੋਂ ਇਹਨਾਂ ਨੇ ਉੱਥੇ ਆਪਦਾ ਕੋਈ ਡਿਸੈਂਟਿੰਗ ਨੋਟ ਛੱਡਿਆ ਸੀ? ਪਹਿਲੀ ਗੱਲ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਜਦੋਂ ਉਹ ਪੰਜਾਬ ਚ ਹੁੰਦੇ ਆ ਬਿਲਕੁਲ ਕਿਸਾਨ ਯੂਨੀਅਨ ਨੂੰ ਵੀ ਮਿਲਦੇ ਆ, ਕੁਰਬਾਨੀ ਹਰ ਕਿਸਮ ਦੀ ਕੁਰਬਾਨੀ ਦੀ ਵੀ ਗੱਲ ਹੁੰਦੀ ਹੈ ਕਿ ਅਸੀਂ ਕੁਰਬਾਨ ਕਰ ਦਿਆਂਗੇ। ਇੱਥੇ ਇੱਕ ਪਾਸੇ ਪੂਰਾ ਪੰਜਾਬ ਤਬਾਹੀ ਦੇ ਕੰਢੇ ਤੇ ਆ ਜੇ ਆਰਡੀਨੈਂਸ ਜਾਰੀ ਹੁੰਦੇ ਆ, ਇੱਕ ਪਾਸੇ ਆਹ ਸਵਾਲ, ਦੂਜੇ ਪਾਸੇ ਕਿੱਸਾ ਕੁਰਸੀ ਦਾ, ਕੈਬਨਿਟ ਦਾ ਜਿਹੜੀ ਸੀਟ ਹੈ ਬੀਬੀ ਹਰਸਿਮਰਤ ਕੌਰ ਬਾਦਲ ਜੀ ਕੋਲੇ, ਦੂਜੇ ਪਾਸੇ ਉਹ ਕੁਰਸੀ ਦਾ ਚੱਕਰ ਹੈਗਾ, ਕਿਸਾਨਾਂ ਦਾ ਜਿਹੜਾ ਚੱਕਰ ਹੈਗਾ ਹੈ ਨੀ ਗਾ। ਜਿਹੜੇ ਤੁਸੀਂ ਮਿਨਟਸ ਦਾ ਮੇਰੇ ਤੋਂ ਸਵਾਲ ਪੁੱਛਿਆ, ਮੈਂ ਜਿਹਨੇ ਕਿਹਾ ਕਿ ਹੋ ਸਕਦਾ ਉਹਦੇ ਵਿੱਚ ਸਾਡੇ ਮੰਤਰੀ ਸਾਹਿਬਾਨ ਗਏ ਹੋਣ ਜੇ ਚੀਫ਼ ਮਿਨਿਸਟਰ ਸਾਹਿਬ ਨਹੀਂ ਪਹੁੰਚੇ, ਲੇਕਿਨ ਚੀਫ਼ ਮਿਨਿਸਟਰ ਸਾਹਿਬ ਦਾ ਵੀ ਸਟੈਂਡ ਉਹੀ ਹੈ। ਇਹਦਾ ਮਤਲਬ ਸੰਧੂ ਸਾਹਿਬ ਪੰਜਾਬ ਦੀ ਹਾਜ਼ਰੀ ਸੀ ਨਾ? ਸੰਧੂ ਸਾਹਿਬ ਪੰਜਾਬ ਦੀ ਹਾਜ਼ਰੀ ਸੀ ਉਸ ਮੀਟਿੰਗ ਵਿੱਚ? ਮੈਂ ਕਹਿ ਰਿਹਾ ਸਾਹਿਬ ਕਿ ਪੰਜਾਬ ਦੀ ਹਾਜ਼ਰੀ ਸੀ ਔਰ ਜਿਹੜਾ ਇਹ 6 ਪੇਜ ਡਾਕੂਮੈਂਟ ਹੈਗਾ, ਇਸ ਡਾਕੂਮੈਂਟ ਦੇ ਵਿੱਚ, ਇਸ ਡਰਾਫਟ ਦੇ ਵਿੱਚ ਆਰਡੀਨੈਂਸ ਦਾ ਨਾਂ ਦਾ ਉਹ ਜਾਂ ਊੜਾ ਵੀ ਨਹੀਂ ਸੀ। ਇੰਪੋਰਟੈਂਟ ਗੱਲ ਇਹ ਹੈ, ਠੀਕ ਹੈ, ਤੁਸੀਂ ਇੱਕ ਡਰਾਫਟ ਜਾਰੀ ਕਰਦੇ ਹੋ, ਇੱਕ ਡਿਸਕਸ਼ਨ ਕਰਦੇ ਹੋ। ਅੱਛਾ ਮੈਂ ਹੋਰ ਪਿੱਛੇ ਜਾਣਾ ਕੇਪੀ ਜੀ, ਇਹ ਜੂਨ ਜੁਲਾਈ ਚ ਜਦੋਂ ਕੈਬਨਿਟ ਸੈਕਟਰੀ ਐਗਰੀਕਲਚਰ ਨੇ ਪ੍ਰੈਸ ਸਾਡੇ ਕੋਲੇ ਤਾਂ ਜੀ ਰਿਟਨ ਜਿਹੜਾ ਹੈਗਾ ਯੈਸ ਪਿਆ ਹੈਗਾ ਪੰਜਾਬ ਗਵਰਨਮੈਂਟ ਦਾ ਔਨ ਦਿਸ ਇਸ਼ੂ, ਵੈਨ ਹੀ ਵਾਸ ਸਪੈਸੀਫਿਕਲੀ ਆਸਕਡ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਕਹਿਣ ਦਾ ਭਾਵ ਇਹ ਸਾਹਿਬ,
ਜਦੋਂ ਬੈਂਸ ਸਾਹਿਬ ਆਪਦੇ ਕਈ ਵਾਰ ਆਰਟੀਕਲ ਲਿਖਦੇ ਹੈਗੇ ਇਹਨਾਂ ਦੇ ਬੜੇ ਮੈਂ ਲਾਈਨਾਂ ਮੈਨੂੰ ਯਾਦ ਰਹਿੰਦੀਆਂ ਪੋਟ ਕਾਲਿੰਗ ਦ ਕੈਟਲ ਬਲੈਕ ਯੂ ਨੋ ਰਨਿੰਗ ਵਿਦ ਹੇਅਰਸ ਐਂਡ ਹੰਟਿੰਗ ਵਿਦ ਵਾਟ ਐਵਰ ਯੂ ਨੋ ਮੈਂ ਬਹੁਤ ਬਹੁਤ ਤੁਹਾਨੂੰ ਗੰਭੀਰਤਾ ਨਾਲ ਪੜ੍ਹਦਾ ਪਰ ਇੱਥੇ ਆਹੀ ਇਹਨਾਂ ਵਿੱਚ ਹੁੰਦਾ ਜਿਹੜਾ ਰਨਿੰਗ ਵਿਦ ਹਾਊਂਡ ਔਰ ਹੰਟਿੰਗ ਵਿਦ ਹੇਅਰਸ ਜਿਹੜੀ ਗੱਲ ਵਾਟ ਐਵਰ ਵੇ ਇਟ ਇਜ਼ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸਾਹਿਬ ਤੁਹਾਡਾ ਤੁਹਾਡਾ ਤੁਸੀਂ ਰਿਕੁਐਸਟ ਕੀਤੀ ਉਹਨਾਂ ਨੂੰ ਭਾਈ ਜੂਨ ਤੋਂ ਤੁਸੀਂ ਕਹਿ ਰਹੇ ਹੋ ਅਸੀਂ ਰਿਕੁਐਸਟ ਕਰਦੇ ਹਾਂ 15 ਸਤੰਬਰ ਹੋ ਗਈ ਕੈਬਨਿਟ ਆਪਣਾ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣ ਦੇ ਪਹਿਲੇ ਦਿਨ ਹੀ ਸੰਜੀਦਾ ਚਰਚਾ ਹੋਵੇ ਇਹਨਾਂ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ ਜਾ ਸਕੇ ਕਿਸਾਨ ਹੈ ਜਿਹੜਾ ਉਹ ਕਿੱਥੇ ਖੜਾ ਉਸ ਕਿਸਾਨ ਦਾ ਪੱਖ ਹੈ ਜਿਹੜਾ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਇਆ ਪਰ ਇਕੱਲੇ ਕਿਸਾਨਾਂ ਨੂੰ ਬਿਠਾ ਕੇ ਵੀ ਬਹਿਸ ਕਰੂੰਗਾ ਜ਼ਰੂਰ ਵਾਪਸ ਆ ਰਹੇ ਖੇਤੀ ਆਰਡੀਨੈਂਸ ਅਤੇ ਸਿਆਸੀ ਮੈਨੂੰ ਮਨ ਵਿੱਚ ਕਿਸਾਨ ਕਿੱਥੇ ਖੜਾ ਬੈਂਸ ਸਾਹਿਬ ਇੱਕ ਮਿੰਟ ਮੈਂ ਆ ਰਿਹਾ ਤੁਹਾਡੇ ਕੋਲ ਚੰਨੀ ਸਾਹਿਬ ਇੱਕ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਕੈਪਟਨ ਸੰਦੀਪ ਸੰਧੂ ਇਹ ਵਾਰ ਵਾਰ ਗੱਲ ਕਹਿ ਰਹੇ ਆ ਕਿ ਆਰਡੀਨੈਂਸ ਦਾ ਊੜਾ ਵੀ ਹੈ ਨਹੀਂ ਸੁਣਦੇ ਵਿੱਚ ਅਤੇ ਸਰ ਫਿਰ ਇਹਦਾ ਮਤਲਬ ਤਾਂ ਇਹ ਮੰਨ ਕੇ ਚੱਲੀ ਆ ਸੀ ਕਿ ਤੁਸੀਂ ਵੀ ਸਦਨ ਨੂੰ ਗੁੰਮਰਾਹ ਕੀਤਾ ਕੇਬੀ ਜੀ ਇੱਕ ਸਭ ਤੋਂ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੈ ਕਿ ਸੰਧੂ ਸਾਹਿਬ ਨੇ ਮੰਨ ਲਿਆ ਵੀ ਇਹਨਾਂ ਦੀ ਭਾਗੀਦਾਰੀ ਉਸ ਮੀਟਿੰਗਾਂ ਦੇ ਵਿੱਚ ਸੀਗੀ ਔਰ ਜੇ ਤੁਸੀਂ ਉਹ ਸਾਰੇ ਮੀਟਿੰਗ ਦੇ ਜਿਹੜੇ ਮਿੰਟਸ ਪੜੋਗੇ ਉਹਦੇ ਵਿੱਚ ਵਿਸਥਾਰ ਪੂਰਵਕ ਇਹ ਗੱਲ ਕਹੀ ਗਈ ਹੈ ਕਿ ਅਸੀਂ ਪਿਛਲੇ 70 ਸਾਲਾਂ ਦੇ ਵਿੱਚ ਆ ਕੇ ਕਿੱਥੇ ਖੜ ਗਏ ਹਾਂ ਸਾਡੀ ਪਹਿਲਾਂ ਪੈਦਾਵਾਰ ਕੀ ਸੀ ਹੁਣ ਪੈਦਾਵਾਰ ਕੀ ਹੈ ਕੀ ਅਸੀਂ ਜਿਵੇਂ ਪਹਿਲਾਂ ਅੰਗਰੇਜ਼ਾਂ ਦੇ ਰਾਜ ਵਿੱਚ ਕੱਚਾ ਮਾਲ ਜਾਂਦਾ ਸੀ ਅਤੇ ਉੱਥੋਂ ਉਹ ਕਨਵਰਟ ਹੋ ਕੇ ਸਾਡੇ ਕੋਲ ਆਉਂਦਾ ਸੀ ਅਸੀਂ ਉਹੀ ਕੰਮ ਕਰੀ ਜਾਣਾ ਹੈ ਕਿ ਅਸੀਂ ਇਹਦੇ ਵਾਸਤੇ ਕੋਈ ਇਨਵੈਸਟਮੈਂਟ ਕਰਨੀ ਹੈ ਪ੍ਰੋਸੈਸਿੰਗ ਕਰਨੀ ਹੈ ਕੋਲਡ ਚੇਨ ਬਣਾਉਣੀਆਂ ਨੇ ਵੇਅਰ ਹਾਊਸ ਬਣਾਉਣੇ ਨੇ ਔਰ ਇਹਦੇ ਜਿਹੜੀ ਬਹੁਤ ਇੰਪੋਰਟੈਂਟ ਚੀਜ਼ ਹੈ ਅਸੀਂ ਇਹ ਚੀਜ਼ਾਂ ਦੇ ਵਿੱਚ ਵੈਲਿਊ ਐਡੀਸ਼ਨ ਕਰਨੀ ਹੈ ਔਰ ਉਹਨੂੰ ਵੈਲਿਊ ਐਡੀਸ਼ਨ ਕਰਕੇ ਅਸੀਂ ਲੋਕਾਂ ਦੇ ਵਿੱਚ ਵੀ ਅੱਛੀ ਕੁਆਲਿਟੀ ਦੇਣੀ ਹੈ ਔਰ ਅਸੀਂ ਉਹਨੂੰ ਐਕਸਪੋਰਟ ਵੀ ਕਰਨਾ ਔਰ ਜਿਹੜੀ ਸਾਡੀ ਏਡੀ ਵੱਡੀ ਇਕਾਨਮੀ ਹੈਗੀ ਹੈ ਦੇਖੋ ਇੱਕ ਬਹੁਤ ਵੱਡੀ ਚੰਨੀ ਸਾਹਿਬ ਮੈਂ ਤੁਹਾਡੇ ਸਵਾਲ ਨੂੰ ਅੱਗੇ ਵਧੂੰਗਾ ਸਾਡੀ ਆ ਪਿਛਲੀ ਤਿਮਾਹੀ ਦੀ ਜਿਹੜੀ ਜੀ ਡੀ ਪੀ ਸਾਡੇ ਕੋਲ ਆਈ ਹੈ ਸਰ -23.9% ਹੈ ਉਹਦੇ ਵਿੱਚ ਇਕੱਲੇ ਕਿਸਾਨੀ ਆ ਖੇਤੀ ਸੈਕਟਰ ਜਿਹਨੇ 3.4 ਸਾਨੂੰ ਦਿੱਤਾ ਸਰ ਜੇ ਤੁਸੀਂ ਸਰ ਇਹੋ ਜਿਹੇ ਹਾਲਾਤ ਪੈਦਾ ਕਰੋਗੇ ਆਰਡੀਨੈਂਸ ਤੁਸੀਂ ਲੈ ਕੇ ਆਓਗੇ ਜਿਹਦੇ ਨਾਲ ਨਾ ਕਿਸਾਨ ਜਥੇਬੰਦੀਆਂ ਸਹਿਮਤ ਹੈ ਨਾ ਤੁਹਾਡੇ ਭਾਈਵਾਲ ਸਹਿਮਤ ਹੈ ਚੰਨੀ ਸਾਹਿਬ ਜਿਹੜੀ ਮਾੜੀ ਮੋਟੀ ਇਕੋਨਮੀ ਬਚੀ ਹੈ ਨਾ ਸਰ ਇਸ ਖੇਤੀ ਸੈਕਟਰ ਕਰਕੇ ਸਰ ਤੁਸੀਂ ਉਹ ਵੀ ਬਰਬਾਦ ਕਰ ਦਿਓਗੇ ਚੰਨੀ ਸਾਹਿਬ ਤੁਹਾਡੇ 'ਤੇ ਖਰਚਾ ਜਿਤਾਇਆ ਜਾ ਰਿਹਾ ਚੰਨੀ ਸਾਹਿਬ ਦੇਖੋ ਆਰਡੀਨੈਂਸ ਜਿਹੜੇ ਆਏ ਨੇ ਉਹਨਾਂ ਦੀ ਜਿਹੜੀ ਇੱਕ ਤਾਂ ਚਲੋ ਆਪਾਂ ਨੂੰ ਪਤਾ ਸਾਰਿਆਂ ਨੂੰ ਕਿ ਲਾਈਫ ਲਿਮਿਟ ਹੁੰਦੀ ਹੈ 6 ਮੰਥਸ ਪਰ ਆਰਡੀਨੈਂਸ ਦੇ ਬਾਵਜੂਦ ਇੱਥੋਂ ਇੱਕ ਕਣਕ ਦਾ ਦਾਣਾ ਦਾਣਾ ਚੁੱਕਿਆ ਗਿਆ ਕਿ ਨਹੀਂ ਔਰ ਉਹ ਦਾਣਾ ਕੌਣ ਚੁੱਕਦਾ ਕਿਹਦੇ ਪੈਸੇ ਨਾਲ ਚੁੱਕਿਆ ਜਾਂਦਾ ਉਹਦੀ ਕੈਸ਼ ਕ੍ਰੈਡਿਟ ਜਿਹੜੀ ਲਿਮਿਟ ਹੈਗੀ ਹੈ ਸੀਸੀਐਲ ਉਹ ਕੌਣ ਦਿੰਦਾ ਉਹ ਭਾਰਤ ਸਰਕਾਰ ਦਿੰਦੀ ਹੈ ਇਹ ਸਿਰਫ ਇੱਕ ਖਦਸ਼ਾ ਜਿਹੜਾ ਹੈਗਾ ਖਾਸ ਕਰਕੇ ਆਪੋਜੀਸ਼ਨ ਪਾਰਟੀਆਂ ਵੱਲੋਂ ਜਤਾਇਆ ਪੈਦਾ ਕੀਤਾ ਗਿਆ ਹੈ ਔਰ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਦੇ ਨਾ ਉਹ ਸਰ ਸਾਰੇ ਕਿਸਾਨ ਗੁੰਮਰਾਹ ਹੋ ਗਏ ਚੰਨੀ ਸਾਹਿਬ ਮੈਨੂੰ ਇੱਕ ਜਥੇਬੰਦੀ ਦੱਸ ਦਿਓ ਸਰ ਜਿਹੜੀ ਤੁਹਾਡੇ ਨਾਲ ਖੜੀ ਹੈ ਪੰਜਾਬ ਹਰਿਆਣਾ ਯੂਪੀ ਦੇ ਵਿੱਚੋਂ ਕੋਈ ਜਥੇਬੰਦੀ ਤੁਹਾਡੇ ਨਾਲ ਖੜੀ ਹੈ ਸਰ ਜਿੱਥੇ MSP ਦਾ ਪ੍ਰਭਾਵ ਪੈਣਾ ਸਰ ਮੈਨੂੰ ਇੱਕ ਜਥੇਬੰਦੀ ਦੱਸ ਦਿਓ ਸਰ ਕਿੰਨੇ ਫਸਲਾਂ ਤੇ MSP ਮਿਲਦੀ ਹੈ ਮੱਕੀ ਦਾ ਤੁਸੀਂ ਹਾਲ ਦੇਖਦੇ ਹੋ ਚੰਨੀ ਸਾਹਿਬ ਦੇਖੋ ਜਿਹੜੀ ਜਿਹੜੀ ਫਸਲ ਮਾਰਕੀਟ ਦੇ ਵਿੱਚ ਆਣੀ ਹੈ ਉਹ ਮਾਰਕੀਟ ਕਮੇਟੀ ਨੂੰ ਮੈਂਡੇਟ ਹੈ ਕਿ ਉਹ MSP ਤੋਂ ਥੱਲੇ ਨਹੀਂ ਵਿਕੇਗੀ ਜਿਹੜੇ ਰਾਜਾਂ ਦੀ ਅਸੀਂ ਗੱਲ ਕਰਦੇ ਹਾਂ ਉਹਨਾਂ ਰਾਜਾਂ ਦੇ ਵਿੱਚ ਸਰ ਤੁਸੀਂ ਇੱਕ ਗਰੰਟੀ ਵਾਲਾ ਕਾਨੂੰਨ ਬਣਾ ਦਿਓ ਫਿਰ ਚੰਨੀ ਸਾਹਿਬ ਗਰੰਟੀ ਵਾਲਾ ਕਾਨੂੰਨ ਬਣਾ ਦਿਓ ਕਿ ਇੱਥੋਂ ਥੱਲੇ ਵਿਕੂਗੀ ਨਹੀਂ ਗੱਲ ਹੀ ਖਤਮ ਹੋ ਜੂਗੀ MSP ਦਾ ਮਤਲਬ ਕੀ ਹੈ ਮਿਨੀਮਮ ਸਪੋਰਟ ਪ੍ਰਾਈਸ ਸਰ ਮਿਨੀਮਮ ਸਪੋਰਟ ਪ੍ਰਾਈਸ ਕਦੋਂ ਮਿਲਦਾ ਸਰ ਕਿਸਾਨ ਨੂੰ ਕਿਸਾਨ ਦਾ ਸ਼ੋਸ਼ਣ ਹੁੰਦਾ ਚੰਨੀ ਸਾਹਿਬ ਤੁਹਾਨੂੰ ਗਰਾਊਂਡ ਤੇ ਪਤਾ ਪੰਜਾਬ ਇਸ ਵਾਰ ਮੱਕੀ ਦਾ ਹੀ ਭਾਅ ਪੁੱਛ ਲਓ ਕਿੰਨਾ ਸੀ ਤੇ ਕਿੰਨੇ ਤੇ ਚੱਕੀ ਗਈ ਆ ਮੱਕੀ ਪੰਜਾਬ ਦੇ ਵਿੱਚ ਇੱਕ ਦਾਣਾ ਵੀ ਦੱਸੋ ਜਿਹੜਾ ਬਿਲੋ MSP ਵਿਕਿਆ ਹੋਵੇ ਔਰ ਇਸ ਗੱਲ ਦਾ ਕ੍ਰੈਡਿਟ ਸ਼ੁਰੂ ਤੋਂ ਹੀ ਆਨਰੇਬਲ ਚੀਫ ਮਿਨਿਸਟਰ ਲੈ ਰਹੇ ਨੇ ਜਦੋਂ ਪਹਿਲਾਂ ਵੀ ਸੀ ਚੀਫ ਮਿਨਿਸਟਰ ਜਦੋਂ ਹੁਣ ਵੀ ਹੈਗੇ ਨੇ ਔਰ ਉਹ ਸੀਸੀਐਲ ਕੌਣ ਦਿੰਦਾ ਉਹ ਤਾਂ ਭੰਡਾਰ ਮੈਂ ਇੱਕ ਚੀਜ਼ ਜਾਣਨੀ ਚਾਹੁੰਦਾ ਹੈ ਕਿ ਜਿਹੜਾ
ਜਿਹੜੀ ਸਰਕਾਰ ਲੈਂਦੀ ਹੈ ਪੈਸੇ ਲਾਉਂਦੀ ਹੈ ਕਿ ਉਹਨੂੰ ਇਹ ਅਧਿਕਾਰ ਨਹੀਂ ਹੈਗਾ, ਖਾਸ ਕਰਕੇ ਵਿਦ ਦੀ ਇਨਵੋਲਵਮੈਂਟ ਐਂਡ ਪਾਰਟਿਸਿਪੇਸ਼ਨ ਆਫ ਦੀ ਐਗਰੇਰੀਅਨ ਸਟੇਟ, ਕਿ ਉਹ ਦੇਖ ਸਕੇ ਵੀ ਇਹਦਾ ਗਾਂ ਅੱਗੇ ਅਸੀਂ ਕੀ ਕਰਨਾ ਹੈਗਾ, ਇਹਦੀ ਪ੍ਰੋਸੈਸਿੰਗ ਕਰਨੀ ਕਿ ਨਹੀਂ, ਕੋਲਡ ਚੇਨ ਬਣਾ ਸਾਡੇ, ਤੁਹਾਨੂੰ ਪਤਾ ਕਿੰਨੇ ਪਰਸੈਂਟ ਵੇਸਟ ਜਾਂਦੀ ਹੈ, 45% ਜਿਹੜੀ ਪੈਰਿਸ਼ੇਬਲ ਕਮੋਡਿਟੀ ਤੇ ਨੇ ਉਹ ਜਾਂਦੀਆਂ ਨੇ, ਮਾਰਕੀਟ ਔਰ 45 ਲੱਖ ਟਨ ਕਣਕ ਟੋਟਲ ਜਿਹੜੀ ਪੰਜਾਬ ਦੇ ਵਿੱਚ ਉਹ ਐਜ਼ ਕੈਟਲ ਫੀਡ ਸਬਸਿਡਾਈਜ਼ ਕੀਤੀ ਗਵਰਨਮੈਂਟ ਨੇ, ਜਿਹਦੀ ਕੋਸਟ ਪ੍ਰੋਕਿਓਰਮੈਂਟ ਤੋਂ ਕੈਰੀ ਕੋਸਟ, ਜਿਹੜੀ ਕੈਰੀ ਕੋਸਟ ਹੁੰਦੀ ਹੈ ਜਿਹਦੇ ਚ ਵਿਆਜ ਪਲੈਂਟਾਂ ਦਾ ਖਰਚਾ ਔਰ ਜਿਹੜੀ ਕਾਨੂੰਨ ਬਣ ਗਿਆ, ਸੋਧਾਂ ਹੋ ਗਈਆਂ ਸਰ, ਉਸ ਤੋਂ ਬਾਅਦ ਕਿਸਾਨ ਪੂੰਜੀਪਤੀਆਂ ਦੀ ਦਿਹਾੜੀ ਕਰਿਆ ਕਰੂਗਾ ਚੰਨੀ ਸਾਹਿਬ, ਸਾਨੂੰ ਤਾਂ ਇਹ ਪਤਾ ਬਿਲਕੁਲ ਨਹੀਂ, ਇਹਦਾ ਮਤਲਬ ਸਰਕਾਰਾਂ ਛੁੱਟੀ ਤੇ ਚਲੀ ਜਾਣਗੀਆਂ ਸਰ, ਕਿਸਾਨ ਤਾਂ ਇਹੀ ਕਹਿ ਰਿਹਾ ਨਾ, ਸਰਕਾਰਾਂ ਕਾਰਪੋਰੇਟਸ ਨੂੰ ਸਭ ਕੁਝ ਦੇ ਰਹੀਆਂ, ਫੇਸ ਕਰਨਾ ਹੁੰਦਾ ਹੈ, ਇਹ ਬਹੁਤ ਵੱਡਾ ਖਰਚਾ ਲਾਇਆ ਜਾ ਰਿਹਾ ਕਿ ਸ਼ਾਇਦ ਪਤਾ ਨਹੀਂ ਸਰਕਾਰ ਛੁੱਟੀ ਤੇ ਜਾ ਰਹੀ ਹੈ ਜਾਂ ਕੋਈ ਇਹ ਜਿਹੜਾ ਕਾਨੂੰਨ ਹੈ ਉਹ ਕੋਈ ਅੰਗਰੇਜ਼ਾਂ ਦੀ ਸਰਕਾਰ ਨੇ ਆ ਰਹੀ ਹੈ ਨਹੀਂ ਹੈਗੀ ਸਰਕਾਰ, ਤੁਸੀਂ ਦੇਖੋ ਅੱਜ ਦੀ ਖਬਰ ਹੈ ਕਿ ਜਿਹੜਾ ਅਨੀਅਨ ਹੈ ਉਹਦੀ ਐਕਸਪੋਰਟ ਤੇ ਬੈਨ ਹੋ ਗਿਆ ਸਰਕਾਰ, ਹਾਂ ਠੀਕ ਹੈ ਸਰ, ਕੱਲ ਤੁਸੀਂ ਫੈਸਲਾ ਕਰ ਲਿਆ ਸੀ ਉਹ, ਠੀਕ ਹੈ ਗੱਲ ਤੁਹਾਡੀ ਬੈਨ ਸਾਹਿਬ, ਸਰ ਤੁਹਾਨੂੰ MSP ਤੇ ਕੋਈ ਖਦਸ਼ਾ ਹੈ ਵੀ, ਤੁਸੀਂ ਇੱਕ ਗੱਲ ਕਹੀ ਸੀ ਕਿ ਬੈਂਸ ਸਾਹਿਬ ਕਿ ਅਸੀਂ ਚਿੱਠੀ ਜਾਰੀ ਕਰਵਾਈ, ਸਰ ਮੇਰਾ ਸਵਾਲ ਸੁਣ ਲਓ ਬੈਂਸ ਸਾਹਿਬ ਪੂਰਾ, ਤੁਸੀਂ ਇਹ ਕਿਹਾ ਸੀ ਚਿੱਠੀ ਜਾਰੀ ਕਰਵਾਈ MSP ਨੂੰ ਕੋਈ ਖਤਰਾ ਨਹੀਂ ਹੈਗਾ, ਜਦ ਸਰ ਜਦੋਂ ਖੁੱਲ੍ਹੀ ਮੰਡੀ ਵਿੱਚ ਕਿਸਾਨ ਜਾਊਗਾ, ਤੁਹਾਨੂੰ ਇਹ ਸਰ ਗਰਾਊਂਡ ਦੀ ਰਿਐਲਿਟੀ ਪਤਾ ਬੈਂਸ ਸਾਹਿਬ, ਉੱਥੇ ਸਰ ਕਾਰਪੋਰੇਟ ਆਪਦੇ ਹਿਸਾਬ ਦੇ ਨਾਲ ਕਿਸਾਨ ਦੀ ਫਸਲ ਖਰੀਦੂਗਾ ਵੇਚੂਗਾ, ਜੋ ਕੰਟਰੈਕਟ ਫਾਰਮਿੰਗ ਹੋਊਗੀ ਸਰ, ਪਹਿਲਾਂ ਤੁਸੀਂ ਸੌਦਾ ਹੋਇਆ ਕਰੂਗਾ ਭਾਈ ਇੰਨੇ ਦੀ ਫਸਲ ਚੱਕਾਂਗੇ, ਦੇਣੀ ਹੈ ਤਾਂ ਦੇ, ਹੁਣ ਸਾਨੂੰ 15 ਤੋਂ 20 ਕੁਇੰਟਲ ਚਾਹੀਦੀ, ਉਸ ਤੋਂ ਬਾਅਦ ਬਾਕੀ ਦੇਖਾਂਗੇ ਚਾਹੀਦੀ ਹੈ ਕਿ ਨਹੀਂ ਚਾਹੀਦੀ ਬੈਂਸ ਸਾਹਿਬ। ਨਹੀਂ ਮੈਂ ਤੁਹਾਡਾ ਸਹਿਮਤ ਹਾਂ, ਜਿਹੜੀ ਤੁਸੀਂ MSP ਦੀ ਗੱਲ ਕਰ ਰਹੇ ਹੋ ਕਿ MSP ਤਾਂ ਬਹੁਤ ਫਸਲਾਂ ਦੇ ਉੱਤੇ ਹੁੰਦੀ ਹੈ, ਲੇਕਿਨ MSP ਤਾਂ ਕੋਈ ਮੈਟਰ ਨਹੀਂ ਕਰਦੀ, ਤੁਸੀਂ MSP ਅਨਾਊਂਸ ਕਰਤੀ ਤਾਂ ਉਹਦਾ ਕੋਈ ਮਹਿਨਾ ਨਹੀਂ ਹੈ ਜਦ ਤੱਕ ਤੁਸੀਂ ਉਹਦੀ ਜਿਹੜੀ ਕਹਿੰਦੇ ਅਸ਼ੋਰਡ ਮਾਰਕ ਪ੍ਰੋਕਿਓਰਮੈਂਟ ਨਹੀਂ ਕਰਦੇ ਉਸ ਪ੍ਰਾਈਸ ਤੇ ਜਿਹਨੂੰ ਤੁਸੀਂ ਮਿਨੀਮਮ ਪ੍ਰਾਈਸ ਕਹਿੰਦੇ ਆ ਜੀ। ਸੋ ਇਸ ਕਰਕੇ MSP ਨਹੀਂ ਇਸ਼ੂ ਹੈ, ਇਸ਼ੂ ਐਕਚੁਲੀ ਹੈਗਾ ਅਸ਼ੋਰਡ ਮਾਰਕੀਟਿੰਗ ਐਟ MSP, ਤੋ ਇਸ ਕਰਕੇ ਬਿਲਕੁਲ ਸਹੀ ਗੱਲ ਹੈ ਕਿ ਕਈ ਹੋਰ ਫਸਲਾਂ ਨੇ ਜਿਹਨਾਂ ਦੀ MSP ਕੀਤੀ ਜਾਂਦੀ ਡਿਕਲੇਅਰ, ਤੋ ਇੱਥੇ ਅਸੀਂ ਇਹ ਕਹਿ ਰਹੇ ਸੀ ਕਿ ਜੇ ਕੁਛ ਹੋਰ ਨਹੀਂ ਹੋ ਸਕਦਾ, ਮੰਨ ਲਓ ਕਿ ਤੁਸੀਂ ਕਹਿੰਦੇ ਹਾਂ ਕਿ ਜੀ ਫਾਰਮਰ ਨੂੰ ਅਸੀਂ ਕੰਪੈਟੀਟਿਵ ਮਾਰਕੀਟ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੱਧ ਪ੍ਰਾਈਸ ਜਿੱਥੋਂ ਮਿਲਦੀ ਹੋਵੇ ਲੈ ਲਏ, ਅਸੀਂ ਕਹਿੰਦੇ ਬਿਲਕੁਲ ਸਹੀ ਹੈ ਇਹ ਗੱਲ, ਚੰਗੀ ਗੱਲ ਹੈ, ਲੇਕਿਨ ਇਹਦੇ ਨਾਲ ਇੱਕ ਕਲੋਜ਼ ਪਾ ਦਿਓ ਕਿ ਕੋਈ ਵੀ ਪਰਚੇਜ਼ਰ ਮਿਨੀਮਮ ਸਪੋਰਟ ਪ੍ਰਾਈਸ ਤੋਂ ਥੱਲੇ ਨਹੀਂ ਖਰੀਦ ਸਕੇਗਾ, ਫਿਰ ਤਾਂ ਇਹਦੀ ਗੱਲ ਬਣੇਗੀ, ਫਿਰ ਤਾਂ ਚਲੋ ਮੰਨ ਲਿਆ ਵੀ ਜੇ ਕਿਸੇ ਰਿਲਾਇੰਸ ਨੇ ਖਰੀਦਣੀ ਹੈ ਜਾਂ ਅਦਾਨੀ ਨੇ ਖਰੀਦਣੀ ਹੈ, ABCD ਜਿਹਨੇ ਖਰੀਦਣੀ ਹੈ ਉਹ MSP ਤੋਂ ਥੱਲੇ ਨਹੀਂ ਖਰੀਦ ਸਕੇਗਾ, ਜੇ ਖਰੀਦੇਗਾ ਤਾਂ ਇਲੀਗਲ ਹੋਏਗਾ, ਜਾਂ ਤਾਂ ਇੱਦਾਂ ਦੀ ਕੋਈ ਕਲੋਜ਼ ਪਾ ਦਿਓ, ਫਿਰ ਇਹ ਫਾਰਮਰਸ ਨੂੰ ਸੈਟਿਸਫਾਈ ਕਰ ਸਕਦਾ। ਲੇਕਿਨ ਉਹਦੇ 'ਚ ਵੀ ਅਸੀਂ ਇਹ ਕਹਿੰਦੇ ਸੀ ਕਿ ਇਹ ਗੱਲ ਅਸੀਂ ਕਹਿ ਰਹੇ ਹਾਂ, ਲੇਕਿਨ ਇਹ ਗੱਲ ਫਾਈਨਲੀ ਫਾਰਮਰਸ ਨੂੰ ਸੈਟਿਸਫਾਈ ਕਰੇ ਤਾਂ ਹੈ, ਅਦਰਵਾਈਜ਼ ਨਹੀਂ। ਸੋ ਮੈਂ ਸਮਝਦਾ ਹਾਂ ਕਿ ਜਿਹੜੀ ਅਸੀਂ ਆਰਡੀਨੈਂਸ ਦੀ ਵਾਰ ਵਾਰ ਗੱਲ ਕਰਦੇ ਹਾਂ, ਆਰਡੀਨੈਂਸ ਦਾ ਤਾਂ ਅਜੇ ਤੱਕ ਤਾਂ ਉਹਦਾ ਕੋਈ ਅਸਰ ਨਹੀਂ ਹੈ, ਔਰ ਨਾ ਹੀ ਉਹਦਾ ਅਸਰ 6 ਮਹੀਨੇ ਦਾ ਹੋਣਾ ਸੀਗਾ, ਬਿਕੋਜ਼ ਜਿਹੜੀ ਅਸਲੀ ਪ੍ਰੋਕਿਓਰਮੈਂਟ ਹੈ ਸੀਜ਼ਨ ਉਹ ਤਾਂ ਹੁਣ ਸ਼ੁਰੂ ਹੋਣਾ, ਔਰ ਉਹ ਤੋਂ ਬਾਅਦ ਅਗਲਾ ਸ਼ੁਰੂ ਹੋਣਾ, ਔਰ ਕਈ ਲੋਕ ਕਹਿ ਵੀ ਰਹੇ ਆ ਕਿ 3-4 ਸਾਲ ਤਾਂ ਸ਼ਾਇਦ ਪ੍ਰਾਈਸ ਜਿਹੜੀ ਕਿ ਪ੍ਰਾਈਵੇਟ ਅਦਾਰੇ ਹੈ ਉਹ ਸ਼ਾਇਦ ਜ਼ਿਆਦਾ ਵੀ ਦਿੰਦੇ ਰਹਿਣ ਤਾਂ ਕਿਸਾਨਾਂ ਨੂੰ ਫਾਇਦਾ ਵੀ ਹੋ ਜਾਏ। ਸੋ ਆਰਡੀਨੈਂਸ ਦਾ ਤਾਂ ਕੋਈ ਐਡਾ ਨੁਕਸਾਨ ਨਹੀਂ ਸੀਗਾ, ਲੇਕਿਨ ਜੇ ਆਰਡੀਨੈਂਸ ਤੁਸੀਂ ਬਿੱਲ ਬਣਾਉਂਦੇ ਆ, ਐਕਟ ਬਣਾਉਂਦੇ ਆ, ਤਾਂ ਫਿਰ ਉਹ ਇੱਕ ਪਰਮਾਨੈਂਟ ਅਰੇਂਜਮੈਂਟ ਹੋ ਜਾਂਦੀ, ਫਿਰ ਉਹਦੇ ਵਾਸਤੇ ਤੁਹਾਨੂੰ ਇੱਕ ਅਰੇਂਜਮੈਂਟ ਵਾਸਤੇ ਸੋਚਣਾ ਪਏਗਾ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਆਰਡੀਨੈਂਸ ਦੇ ਵੇਲੇ ਵੀ ਉਹਨਾਂ ਨੇ ਰਿਕਾਰਡ ਕੀਤੇ ਮਿਨਟਸ ਦੇ ਵਿੱਚ ਕਿ ਬੀਬਾ ਜੀ ਨੇ ਹਰਸਿਮਰਤ ਕੌਰ ਬਾਦਲ ਹੋਣਾ ਨੇ ਉੱਥੇ ਕਿਹਾ ਕਿ ਰੈਜ਼ਰਵੇਸ਼ਨ ਹੈਗੀਆਂ ਨੇ ਕਿ ਤੁਸੀਂ ਕਰ ਲਓ, ਲੇਕਿਨ ਆਰਡੀਨੈਂਸ ਤੱਕ ਤਾਂ ਠੀਕ ਹੈ ਕਿਉਂਕਿ 6 ਮਹੀਨੇ ਲਈ ਹੈ ਤਾਂ ਕੋਈ ਏਡਾ ਮਹਿਣਾ ਨਹੀਂ, ਲੇਕਿਨ ਜਦੋਂ ਆਪਾਂ ਐਕਟ ਬਣਾਵਾਂਗੇ ਉਦੋਂ ਇਹ ਵਿੱਚ ਗੱਲਾਂ ਲਿਆਂਦੀਆਂ ਜਾ। ਸੋ ਉਹ ਇੱਦਾਂ ਸੀਗਾ, ਸੋ ਮੈਂ ਤੁਹਾਡਾ ਸਹਿਮਤ ਆ ਕਿ MSP ਦਾ ਤਾਂ ਕੋਈ ਮਹਿਣਾ ਸਰ, ਅਕਾਲੀ ਦਲ ਇਹ ਮੰਨਦਾ ਪਿਆ ਬੈਂਸ ਸਾਹਿਬ, ਅਕਾਲੀ ਦਲ ਇਹ ਮੰਨਦਾ ਪਿਆ ਕਿ 3-4 ਸਾਲ ਤੱਕ ਕਿਸਾਨਾਂ ਨੂੰ ਇਹ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਮੂੰਹ ਮੰਗੀ ਜਾਂ ਉਸ ਤੋਂ ਜ਼ਿਆਦਾ ਵੀ ਕੀਮਤਾਂ ਦੇ ਦੇਣਗੇ, ਉਸ ਤੋਂ ਬਾਅਦ ਜੇ ਇਹ ਪਰਮਾਨੈਂਟ ਹੋ ਗਿਆ ਉਸ ਤੋਂ ਬਾਅਦ ਕਿਸਾਨ ਨੂੰ ਕਾਰਪੋਰੇਟ ਦੀਆਂ ਨੀਤੀਆਂ ਮਾਰ ਦੇਣਗੀਆਂ। ਬੈਂਸ ਸਾਹਿਬ ਅਕਾਲੀ ਦਲ ਇਸ ਨਾਲ ਸਟੈਂਡ ਕਰਦਾ, ਸਹਿਮਤ ਹੈ? ਨਹੀਂ, ਅਸੀਂ ਜਿਹੜੀ ਗੱਲ ਕਹਿੰਦੇ ਹਾਂ ਨਾ ਜੀ ਕਿ ਕਿਸਾਨਾਂ ਦੇ ਖਦਸ਼ੇ ਇਹੀ ਹੈ, ਕਿਸਾਨਾਂ ਦਾ ਖਦਸ਼ਾ ਵੱਡਾ ਇਹੀ ਹੈ
कि वह तीन चार साल तक शहर सानू ल्योर करने वास्ते प्राइस ज़्यादा दे देंगे, लेकिन उस तो बाद मोनोपलाइज कर लेंगे। तो फिर जे जे स्टेट की मंडी नहीं होएगी और स्टेट ये श्योर नहीं करेगी कि मिनीम प्राइस आ होगी, ता ही तो कह रहे हैं ना कि एक अल्टरनेटिव हो सकता सी कि तुसी क्लॉज पा दियो कि जे प्राइवेट अदारा भी खरीदेगा तो मिनीमम सपोर्ट प्राइस तो थले नहीं खरीदेगा, फिर भी शायद गल बनती, फिर वो कंपेटिटिव मार्केट वाली गल बनती। ठीक है, लेकिन वह भी असं कहते थे, असं कह रहे हैं साडी राय है, लेकिन किसानों को पुछो नाल बिठा के। ठीक है, एक होर छोटा ब्रेक लूंगा, आखिरी हिस्से में असं आवेंगे। खेती आर्डीनेंस, केंद्र सरकार किसानों के शंके दूर करे, किसानों के शंके सियासत दूर कर सकती है, शक है, वापस आ रहे हैं। बड़ा सवाल से पूछ रहे इस डिबेट में, खेती आर्डीनेंस और सियासी मेनमन किसान कितने खड़ा, असं किसान की गल कर रहे हैं। संदीप संधु जी, पैंस साहब ने बहुत स्पष्ट तरीके सब कुछ दसिया है, चन्नी साहब ने आपकी पार्टी का स्टैंड रखिया, बैंस साहब ने नाल किसानों की गल भी की है। संदीप संधु जी, इदा हो सकता है कि तुम सारिया धिर पंजाब बीजेपी नहीं मानती पी गल वक्री है, जे तुम बाकी धिर एक प्लेटफॉर्म से कट्ठे हो जाओ तो तुम सारे जने जाके उत्थे मिलो, ना कि अलग अलग डफली बजाते रहो, तो मेरा तो शायद किसान की गल ज़्यादा सुनी जाऊगी। संधु साहब तो अनम्यूट कर लो प्लीज, तुम म्यूट किया हो। बिल्कुल केपी जी, तुसी जड़ी गल आखी, मैं इस गल बिल्कुल सहमत है। इसे मद्देनजर रखते हुए पंजाब के मुख्यमंत्री कैप्टन अमरिंदर सिंह जी ने एक ऑल पार्टी मीटिंग बुलाई सी, उस मीटिंग दे विच सारी सीनियर लीडरशिप सारिया पार्टियां दी आई सी, और अकाली दल नूं रिप्रजेंट उस दिन चार लीडर साहबाना ने किया, सरदार सुखबीर सिंह बादल ने, सरदार बलविंदर सिंह भूंदड़ ने, डॉक्टर दलजीत सिंह चीमा ने और सरदार तोता सिंह। एक फ्रेम च सोशल डिस्टेंसिंग नूं क्योंकि कुरबानी की गल सी परे रख के चार लीडर साहबाना ने एक दूजे दे नाल बैठ के रिप्रजेंट किया, सारियां पार्टियां ने आपदी राय दित्तियां। बीजेपी का स्पष्ट स्टैंड सी, जो चन्नी साहब ने स्टैंड लिता वही अश्विनी शर्मा जी का उदम स्टैंड सी। जदों अकाली दल नूं पुछया गया कि आपां इक यूनानिमस रेजोल्यूशन माइनस बीजेपी पाईए, तुसीं सहमत हो, सहमति नहीं दे सकते, आ कर लो जी। बिल्कुल जो गल अज बैंस साहब कह रहे ना, बैंस साहब तुहाडी आपदी ही लाइन है कि रनिंग विद हेयर्स एंड हंटिंग विद हाउंड्स, इट इज टू रिमेन ऑन गुड टर्म्स ऑन बोथ साइड्स। ਤੁਸੀਂ ਨਾ ਤਾਂ ਬੀਜੇਪੀ ਦਾ ਪਲੜਾ ਕੱਢ ਸਕਦੇ ਹੋ ਤੇ ਨਾ ਸਿਆਸਤ ਜਿਹੜੀ ਪੰਜਾਬ ਦੀ ਜਿਹੜੀ ਕਿਸਾਨੀ ਹੈ, ਜਦੋਂ ਤੁਸੀਂ ਉਹਨਾਂ ਦੇ ਹਾਲਾਤ ਦੇਖ ਰਹੇ ਹੋ ਤੁਹਾਨੂੰ ਉਹ ਵੀ ਦਿਖਦਾ, ਤੁਸੀਂ ਬੜੇ ਜਿਵੇਂ ਮੈਂ ਤਾਂ ਪਹਿਲਾਂ ਹੀ ਕਿਹਾ ਹੈਗਾ ਕਿ ਯੂ ਆਰ ਅ ਵੈਲ ਰੈਡ ਮੈਨ, ਲਰਨਡ ਮੈਨ, ਤੁਹਾਡਾ ਅੱਜ ਪਹਿਲਾ ਵਾਰ ਹੈਗਾ ਜਿੱਥੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਚੀਜ਼ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਗੱਲ ਉੱਥੇ ਦੀ ਉੱਥੇ ਹੈ। ਸਾਰੀਆਂ ਖੇਤੀਬਾੜੀਆਂ ਦੀਆਂ ਜਿਹੜੀਆਂ ਜਥੇਬੰਦੀਆਂ ਕੇ ਪੀ ਜੀ, ਉਹ ਇਕੱਠੀਆਂ ਉੱਥੇ ਯੂਨੈਨਮਸ ਰੈਜੋਲੂਸ਼ਨ ਪਾਸ ਕਰਕੇ ਚਲੀ ਗਈਆਂ। ਅਕਾਲੀ ਦਲ ਦਾ ਸਟੈਂਡ ਇਹੀ ਰਿਹਾ ਜੋ ਅੱਜ ਬੈਂਸ ਸਾਹਿਬ ਪੇਸ਼ ਕਰ ਰਹੇ ਆ, ਹਾਂਜੀ ਅਸੀਂ ਆਰਡੀਨੈਂਸ ਨੂੰ ਠੀਕ ਨਹੀਂ ਸਮਝਦੇ, ਹਾਂਜੀ ਇੱਕ ਲੋਕਾਂ ਦੇ ਮਨ ਦਾ ਸਵਾਲ ਹੈ ਸਰ, ਮੈਂ ਲੈਣਾ ਜ਼ਰੂਰ ਹੈ। ਘੱਟ ਸੰਦੀਪ ਸੰਧੂ, ਅਕਾਲੀ ਦਲ ਦੇ ਦੋ ਮੈਂਬਰ ਪਾਰਲੀਮੈਂਟ ਹੈ, ਅਕਾਲੀ ਦਲ ਦੀਆਂ ਦੋ ਵੋਟਾਂ ਉੱਥੇ, ਰਾਜ ਸਭਾ ਦੀਆਂ ਵੱਖਰੀਆਂ, ਮੰਨ ਲਓ ਜੋ ਰਾਜ ਸਭਾ ਵਿੱਚ ਸਭ ਕੁਛ ਹੋਣਾ ਚਾਹੀਦਾ। ਮੇਰਾ ਸਵਾਲ ਹੈ ਕੈਪਟਨ ਸੰਦੀਪ ਸੰਧੂ, ਹਰਸਿਮਰਤ ਕੌਰ ਬਾਦਲ ਦੇ ਅਸਤੀਫੇ ਦੇ ਨਾਲ ਤੁਹਾਡਾ ਮਸਲਾ ਹੱਲ ਹੋ ਜਾਊਗਾ? ਜੇ ਸਰ ਹੁੰਦਾ, ਜੇ ਸਰ ਹੁੰਦਾ ਅਸਤੀਫਾ ਦੇਣ ਦੇ ਨਾਲ, ਤੇ ਸਰ ਤੁਸੀਂ ਵਾਰ ਵਾਰ ਮੰਗ ਕਰੋ। ਦੇਖੋ ਕੈਪਟਨ ਅਮਰਿੰਦਰ ਸਿੰਘ ਨੇ 1984 ਚ ਅਸਤੀਫਾ ਦਿੱਤਾ, ਪਤਾ ਨੀ ਉਹਨੇ ਉਦੋਂ ਕੀ ਸੋਚਿਆ ਸੀ, ਉਹਦਾ ਕੀ ਮੁੱਲ ਪੈਣਾ। 1985 ਚ ਦਿੱਤਾ, 2002 ਦੇ ਵਿੱਚ ਜਦੋਂ ਆ ਪਾਣੀਆਂ ਦਾ ਮਸਲਾ ਆਇਆ, ਬੇਪਰਵਾਹ ਹੋ ਕੇ ਕੀਤਾ। ਅੱਜ ਜਿਹੜੀ ਆ ਅੱਜ ਸਮਾਂ ਆਇਆ, ਅੱਜ ਵਿਧਾਨ ਸਭਾ ਚ ਯੂਨੈਨਮਸ ਰੈਜੋਲੂਸ਼ਨ ਵਨ ਸਾਈਡਡ, ਅਕਾਲੀ ਦਲ ਦਾ ਬਾਈਕਾਟ ਕਰ ਗਿਆ ਸੀ ਔਰ ਬੀਜੇਪੀ ਨੇ ਨਹੀਂ ਸ਼ਾਮਿਲ ਹੋਈ ਸੀ, ਸੋ ਇੱਕ ਰੈਜੋਲੂਸ਼ਨ ਪਾਸ ਹੋਇਆ। ਔਰ ਅੱਜ ਵੀ ਕੈਪਟਨ ਅਮਰਿੰਦਰ ਸਿੰਘ ਦਾ ਸਟੈਂਡ ਤੇ ਸੋਚ ਬੜੀ ਸਿੱਧੀ ਤੇ ਸਪਸ਼ਟ ਹੈ ਕਿ ਇਹ ਜਿਹੜੇ ਆਰਡੀਨੈਂਸਿਸ ਹੈ, ਇਹ ਇਕੱਲੇ ਕਿਸਾਨ ਨੂੰ ਮਾਰਨਗੇ ਨਹੀਂ, ਇਹ ਪੂਰੇ ਪੰਜਾਬ ਦੇ ਜਿਹੜਾ ਸਾਡਾ ਸਾਰਾ ਸਿਸਟਮ ਹੈ ਉਹਨੂੰ ਤਹਿਸ ਨਹਿਸ ਤਬਾਹ ਕਰ ਦੇਣਗੇ। ਇਟ ਇਜ਼ ਨਾਟ ਗੁੱਡ ਫਾਰ ਪੰਜਾਬ। ठीक है, मैं आ रहा बैंस साहब, एक मिनट आ रहा। चन्नी साहब, सर तुम्हें लगता कि जो खेती सैक्टर जुड़े तीन ऑर्डिनेंस है, ये सिर्फ कले किसानों ते कारपोरेट्स ते असर पाउणगे जां पूरी आवाम ते असर पाउणगे, पंजाब दी उस लाइफ लाइन ते असर पाउणगे? चन्नी साहब तुहानू की लगता? देखो जे तुसी ओह मैं बार बार कहना, जे मिनट्स पढ़ोगे ओहदे विच इह हैगा कि जिथे बाकी जिन्ने नॉन एग्रीकल्चर सैक्टर ने उहनां दे जिन्ने भी बंदे ने जिन्नी पापूलेशन है, जिथे उहनां दी जी इनकम इनक्रीज हो रही है, जो एग्रीकल्चर सैक्टर है वो 2.9% ही जी जी आमदन हैगी है, वो इनक्रीज हो रही है। और इसे चीज़ को मद्देनजर रख के किसानों
ਜਿਹੜੇ ਕਿਸਾਨ ਨੇ ਉਹਨਾਂ ਨੂੰ ਬਿਹਤਰ ਪ੍ਰਾਈਸ ਕਿੱਦਾਂ ਦਿੱਤੀ ਜਾ ਸਕਦੀ ਹੈ, ਬਿਹਤਰ ਉਹਨਾਂ ਦੀ ਬਿਹਤਰੀ ਕਿੱਦਾਂ ਹੋ ਸਕਦੀ ਹੈ, ਇਹ ਤਾਂ ਜਿਹੜੇ ਆਰਡੀਨੈਂਸ ਹੈਗੇ ਉਹ ਲੈਦੇ ਗਏ ਨੇ। ਔਰ ਇਹਦੇ ਵਿੱਚ ਕੋਈ ਮਾੜੀ ਮਨਸ਼ਾ ਨਹੀਂ ਹੈਗੀ ਹੈ, ਇਹ ਇੱਕ ਖਾਲਸੇ। ਮੈਂ ਇੱਕ ਹੋਰ ਕੈਪਟਨ ਸਾਹਿਬ ਬੈਠੇ ਨੇ ਇਹਨੂੰ ਪੁੱਛਣਾ ਚਾਹੁੰਦਾ, ਜਿਹੜਾ ਇਹਨਾਂ ਨੇ 14/8/17 ਨੂੰ ਨੋਟੀਫਿਕੇਸ਼ਨ ਕੀਤੀ, ਔਰ ਉਹਦੇ ਵਿੱਚ ਜਿਹੜਾ ਏ ਪੀ ਐਮ ਸੀ ਐਕਟ ਹੈਗਾ ਉਹਦੇ ਵਿੱਚ ਇਹਨਾਂ ਨੇ ਪ੍ਰੋਵੀਜ਼ਨ ਕੀਤਾ ਕਿ ਜਿਹੜੀ 7C ਐਕਟ ਜਿਹੜਾ ਸੈਕਸ਼ਨ ਹੈ। ਜਵਾਬ ਮੈਂ ਪਹਿਲਾਂ ਦੇ ਦੇਣਾ ਚੰਨੀ ਸਾਹਿਬ, ਜਿਹੜਾ ਉਹ ਐਕਟ ਦਿੱਤਾ ਨਾ ਉਹਦੇ ਵਿੱਚ ਬੜੀ ਕਲੀਅਰ ਗੱਲ ਹੈ। ਪਹਿਲੀ ਗੱਲ ਉਹ ਸਟੇਟ ਸਬਜੈਕਟ ਹੈ, ਦੂਜੀ ਗੱਲ ਉਹ ਰੈਗੂਲੇਟਡ ਹੈ, ਗਵਰਨਮੈਂਟ ਉਹਨੂੰ ਮੋਨੀਟਰ ਕਰੇਗੀ, ਗਵਰਨਮੈਂਟ ਉਹਨੂੰ ਸੁਪਰਵਾਈਜ਼ ਕਰੇਗੀ, ਗਵਰਨਮੈਂਟ ਉਸ ਤੇ ਫੀਸ ਲਾਊਗੀ। ਆਹ ਜਿਹੜਾ ਆਰਡੀਨੈਂਸ ਦੇ ਵਿੱਚ ਆਖਿਆ ਫ੍ਰੀ ਫਾਰ ਆਲ, ਜਿੱਥੇ ਮਰਜ਼ੀ ਜੋ ਮਰਜ਼ੀ ਖੋਲ ਲਓ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਕੋਈ ਕਿਸੇ ਨੂੰ ਟੋਕ ਨਹੀਂ ਸਕਦਾ। ਇਹ ਚੀਜ਼ ਉਸ ਆਰਡੀਨੈਂਸ ਉਸ ਜਿਹੜਾ ਉਹ ਪਾਸ ਕਰਾਇਆ ਸੀ ਉਹਦੇ ਵਿੱਚ ਆਹ ਚੀਜ਼ ਨਹੀਂ ਹੈਗੀ। ਚਲੋ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਸਰ ਚੰਨੀ ਸਾਹਿਬ, ਮੈਂ ਇਹਦੇ ਨਾਲ ਐਡ ਆਨ ਇਹ ਵੀ ਕਰਦਾ ਸਰ, ਇਹ 2017 ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਚੰਨੀ ਸਾਹਿਬ, ਦੇ ਆਰ ਫਾਰ ਮੋਰ ਲਿਬਰਲ ਐਂਡ ਜਨਰਸ ਦੈਨ ਦੀਸ ਆਰਡੀਨੈਂਸਸ। ਔਰ ਇਹਨਾਂ ਆਰਡੀਨੈਂਸ ਦੇ ਵਿੱਚ ਵੀ ਪ੍ਰੋਵੀਜ਼ਨ ਹੈਗੇ ਨੇ ਕਿ ਕਦੋਂ ਕਦੋਂ ਜਿਹੜੀ ਗਵਰਨਮੈਂਟ ਹੈਗੀ ਹੈ ਇੰਟਰਵੀਨ ਕਰ ਸਕਦੀ ਹੈ। ਔਰ ਕੋਈ ਅਸੀਂ ਤਾਂ ਕੰਸਟੀਟਿਊਸ਼ਨ ਕਿੰਨੀ ਵਾਰੀ ਅਮੈਂਡ ਕਰਦੇ, ਜੇ ਲਾਅ ਬਣ ਨਹੀਂ ਜਾਂਦਾ ਹੈਗਾ ਕੱਲ ਨੂੰ ਸਾਨੂੰ ਲੋੜ ਪੈਂਦੀ ਹੈ, ਬਾਈ ਕਾਂਟ ਵੀ ਮਿਹਨਤੀ। ਚੰਨੀ ਸਾਹਿਬ ਮੈਨੂੰ ਇੱਕ ਚੀਜ਼ ਦੱਸੋ ਚੰਨੀ ਸਾਹਿਬ, ਚਲੋ ਚਲੋ ਮੈਂ ਆਪਦਾ ਪਹਿਲਾ ਸਵਾਲ ਸਰ ਨਹੀਂ ਕਰ ਰਿਹਾ ਚੰਨੀ ਸਾਹਿਬ, ਇਹਦੇ ਨਾਲ ਸਰ ਸੰਘੀ ਢਾਂਚੇ ਨੂੰ ਖਤਰਾ ਹੈਗਾ? ਕੋਈ ਖਤਰਾ ਨਹੀਂ ਹੈ। ਅੱਛਾ, ਇਹ ਸਟੇਟ ਸਬਜੈਕਟ ਹੈ ਸਰ ਖੇਤੀਬਾੜੀ, ਇਹ ਜੇ ਕੰਕਰੀਟ ਲਿਸਟ ਦੇ ਵਿੱਚ ਹੈਗਾ ਜਿਸ ਕਰਕੇ ਗਵਰਨਮੈਂਟ ਆਫ ਇੰਡੀਆ ਸਰ ਖੇਤੀਬਾੜੀ ਸਟੇਟ ਸਬਜੈਕਟ ਹੈ ਚੰਨੀ ਸਾਹਿਬ? ਨਹੀਂ, ਜੇ ਸਟੇਟ ਸਬਜੈਕਟ ਹੈਗਾ ਤਾਂ ਸੀਸੀਐਲ ਅਸੀਂ ਕਿਉਂ ਮੰਗਦੇ ਹਾਂ? ਠੀਕ ਹੈ ਸਰ, ਠੀਕ ਹੈ ਬੈਂਸ ਸਾਹਿਬ, ਠੀਕ ਹੈ ਚੰਨੀ ਸਾਹਿਬ ਤੁਹਾਡਾ ਆਰਗੂਮੈਂਟ ਆ ਗਿਆ। ਬੈਂਸ ਸਾਹਿਬ ਦੇ ਮੈਂ ਕਨਕਲੂਡਿੰਗ ਰਿਮਾਰਕਸ ਲੈਣੇ ਆ ਸਰ, ਦੋ ਤਿੰਨ ਵਾਰੀ ਉਹਨਾਂ ਨੇ ਕਹੀ ਆ, ਚਲੋ ਮੈਂ ਫੋਨ ਤੇ ਨੇ ਮੈਂ ਬਾਅਦ ਚ ਗੱਲ ਕਰ ਲੈਣਾ, ਲੇਕਿਨ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਸੰਘੀ ਢਾਂਚੇ ਵਾਲੀ, ਸੰਘੀ ਢਾਂਚੇ ਨਾਲ ਸਿੱਧਾ ਸਿੱਧਾ ਸੰਬੰਧ ਇਹਦਾ ਨਹੀਂ ਹੈ। ਐਗਰੀਕਲਚਰ ਇਜ਼ ਅ ਸਟੇਟ ਸਬਜੈਕਟ, ਲੇਕਿਨ ਐਗਰੀਕਲਚਰ ਮਾਰਕੀਟਿੰਗ ਜਿਹੜੀ ਹੈ ਉਹ ਨਹੀਂ ਹੈ, ਉਹ ਥੋੜ੍ਹਾ ਡਿਫਰੈਂਟ ਸਬਜੈਕਟ ਆ। ਬਿਕੋਜ਼ ਅਸੀਂ ਤਾਂ ਚਾਹੁੰਦੇ ਹਾਂ ਕਿ MSP ਗਵਰਨਮੈਂਟ ਆਫ ਇੰਡੀਆ ਕਰੇ, ਉਹ ਤਾਂ ਸਾਨੂੰ ਸੂਟ ਕਰਦੀ ਹੈ। ਜੇ ਉਹ ਸਟੇਟ ਦੇ ਉੱਤੇ ਆ ਜਾਏਗਾ, ਸਟੇਟ ਕੋਲ ਤਾਂ ਇੰਨੇ ਰਿਸੋਰਸ ਹੀ ਨਹੀਂ ਹੁੰਦੇ ਕਿ ਉਹ ਸਾਰਾ ਕੁਛ ਕਰ ਸਕੇ। ਸੋ ਉਹ ਔਰ ਸਾਡਾ ਹੱਕ ਹੈ, ਕਿਉਂਕਿ ਜਿਹੜੀ ਸੈਂਟਰ ਗਵਰਨਮੈਂਟ ਵੀ ਹੈ ਉਹ ਤਾਂ ਸਾਡੇ ਟੈਕਸਿਸ ਨਾਲ ਹੀ ਚੱਲਦੀ ਹੈ ਨਾ। ਸੋ ਉਸ ਹਿਸਾਬ ਨਾਲ ਤਾਂ ਉਹ ਠੀਕ ਹੈ। ਹੁਣ ਸੰਧੂ ਸਾਹਿਬ ਦੀ ਮੈਂ ਗੱਲ ਕਰ ਰਿਹਾ ਸੀ, ਸੰਧੂ ਸਾਹਿਬ ਹੁਣ ਇੰਨੇ ਵਧੀਆ ਤਰੀਕੇ ਨਾਲ ਗੱਲਾਂ ਕਰਦੇ ਕਿ ਮੇਰਾ ਇਹਨਾਂ ਨਾਲ ਡਿਸਐਗਰੀ ਕਰਨ ਨੂੰ ਦਿਲ ਨਹੀਂ ਕਰਦਾ, ਲੇਕਿਨ ਇਹਨੇ ਦੋ ਤਿੰਨ ਵਾਰੀ ਗੱਲ ਕਹੀ ਹੈ ਤਾਂ ਮੈਂ ਦੱਸ ਦਿੰਦਾ ਥੋੜ੍ਹਾ ਜਿਹਾ ਵੀ ਰਨਿੰਗ ਵਿਦ ਦਾ ਹੇਅਰ ਐਂਡ ਹੰਟਿੰਗ ਵਿਦ ਦਾ ਹਾਊਂਡ ਹੁੰਦਾ ਕੀ ਹੈ। ਉਹ ਇਸ ਤਰ੍ਹਾਂ ਹੁੰਦਾ ਕਿ ਜਦੋਂ ਤਾਂ ਮਿਸਿਸ ਇੰਦਰਾ ਗਾਂਧੀ ਹੈ, ਉਹਨੂੰ ਤੁਸੀਂ ਕਹੀ ਫੜਾ ਦਿਓ SYL ਪੱਟੋ, ਤੇ ਜਦੋਂ ਪੰਜਾਬ ਚ ਉਹ ਤਾਂ ਕਹੋ ਜੀ ਅਸੀਂ SYL ਦੇ ਵਿਰੁੱਧ ਹਾਂ। ਸਰ ਮੈਂ ਦੱਸਦਾ ਤੁਹਾਨੂੰ ਸਾਰੀ ਗੱਲ। ਉਹ ਹੈ ਜੀ ਕਿ ਜਿਹੜਾ ਜਦੋਂ ਇੰਦਰਾ ਗਾਂਧੀ ਨੇ ਟੱਕ ਲਾਇਆ ਸੀਗਾ, ਉਸ ਵੇਲੇ ਇੰਦਰਾ ਗਾਂਧੀ ਨੂੰ ਟੱਕ ਲਾਣੇ ਲਈ ਜਿਹੜੀ ਕਹੀ ਸੀ ਉਹ ਕੈਪਟਨ ਸਾਹਿਬ ਨੇ ਦਿੱਤੀ ਸੀ, ਬਾਦਲ ਸਾਹਿਬ ਨੂੰ ਉਸਦੇ ਅਰੈਸਟ ਕੀਤਾ ਗਿਆ। ਸੋ ਇਹ ਤਾਂ ਰਹੀ ਗੱਲ ਜਿਹੜੀ ਮਿਲਣੀ ਹੁੰਦੀ। ਦੂਜਾ ਰਨਿੰਗ ਵਿਦ ਦਾ ਹੇਅਰ ਹੰਟਿੰਗ ਵਿਦ ਦਾ ਹਾਊਂਡ ਇਹ ਹੁੰਦਾ ਕਿ ਸੈਂਟਰ ਤਾਂ ਤੁਸੀਂ ਵਜ਼ੀਰ ਭੇਜ ਕੇ ਹਾਂ ਕਰਿਓ ਕਿ ਆਹ ਸਾਰਾ ਸਿਸਟਮ ਠੀਕ ਹੈ, ਲੇਕਿਨ ਜਦੋਂ ਉਹ ਸਾਰੇ ਸਿਸਟਮ ਦੇ ਉੱਤੇ ਆਰਡੀਨੈਂਸ ਬਣਾਤਾ ਜਾਵੇ, ਤੁਸੀਂ ਕੁਛ ਤਾਂ ਐਗਰੀ ਨਹੀਂ ਕਰਦੇ। ਜਾਣੀ ਇੱਥੇ ਪੰਜਾਬ ਦੇ ਲੋਕ ਵੀ ਐਗਰੀ ਨਹੀਂ ਕਰਦੇ, ਸੈਂਟਰ ਜਾ ਕੇ ਕੁਛ ਐਗਰੀ ਕਰਦੇ ਆ। ਬੈਂਸ ਸਾਹਿਬ ਵੀ ਉਹ ਚੀਜ਼ ਨਾ ਕਰਾਂਗੇ ਜਿਹੜੀ ਚੀਜ਼ ਤੁਸੀਂ ਡਿਸਕਸ ਹੋਈ ਹੈ। ਸੌਰੀ ਬੈਂਸ ਸਾਹਿਬ, ਮੈਂ ਇੱਥੇ ਦਾ ਤੁਸੀਂ ਸੰਤ ਸਾਹਿਬ ਐਗਰੀ ਸਰ, ਮੈਂ ਐਗਰੀ ਕਰਦਾ ਕਿ ਆ ਜਿਹੜਾ ਪੰਜਾਬ ਨਾਲ ਧੱਕਾ ਕੀਤਾ, ਇਸ ਨਾਲ ਐਡਮਿਟ ਕਰਦੇ ਹੋ ਤੁਸੀਂ ਬੈਂਸ ਸਾਹਿਬ? ਤੁਸੀਂ ਕਰਦੇ ਹੋ ਬੈਂਸ ਸਾਹਿਬ ਐਡਮਿਟ ਕਰਦੇ ਹੋ? ਅਸੀਂ ਇਹ ਗੱਲ ਅੱਜ ਨਹੀਂ ਕਹਿ ਰਹੇ, ਅਸੀਂ ਇਹ ਗੱਲ ਬਹੁਤ ਦੇਰ ਦਾ ਕਹਿ ਰਹੇ ਹਾਂ ਕਿ ਪੰਜਾਬ ਨਾਲ ਜਸਟਿਸ ਨਹੀਂ ਹੁੰਦਾ। ਔਰ ਅਸੀਂ ਇਹ ਵੀ ਗੱਲ ਕਹਿੰਦੇ ਹਾਂ, ਬਹੁਤ ਬੇਬਾਕ ਕਹਿੰਦੇ ਹਾਂ ਕਿ ਸਰਕਾਰ ਕੋਲ ਪੰਜਾਬ ਨਾਲ ਜਸਟਿਸ ਹੋਇਆ ਨਹੀਂ। ਠੀਕ ਹੈ, ਅਸੀਂ ਇਸ ਸਰਕਾਰ ਚੋਂ ਵੀ ਜਸਟਿਸ ਦੀ ਲਈ ਲੜਾਈ ਲੜਦੇ ਰਹਿੰਦੇ ਹਾਂ, ਅੰਦਰ ਬਹਿ ਕੇ ਲੜਦੇ। ਠੀਕ ਹੈ ਬੈਂਸ ਸਾਹਿਬ, ਉਹ ਦੂਜੀ ਸਰਕਾਰ ਦੇ ਖਿਲਾਫ ਵੀ ਲੜਦੇ ਰਹਿੰਦੇ ਆ ਬੈਂਸ ਸਾਹਿਬ। ਤੁਸੀਂ ਗੱਲ ਕਰਨ ਦੋ ਜੀ, ਮੇਰਾ ਮਤਲਬ ਇਹ ਹੁੰਦਾ ਦੇਖੋ ਨਹੀਂ ਗੱਲ, ਮੈਨੂੰ ਗੱਲ ਤਾਂ ਪੂਰੀ ਕਰਨਾ। ਬੋਲੋ ਬੋਲੋ ਬੋਲੋ। ਇਹ ਤਾਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇਖੋ ਪੰਜਾਬ ਨਾਲ ਜਸਟਿਸ ਜਿਹੜਾ ਹੈ ਨਾ, ਫੋਰ ਐਗਜ਼ਾਮਪਲ ਤੁਸੀਂ ਦੇਖੋ ਨਾ, ਜਦੋਂ ਪੰਜਾਬ ਦੇ ਪਾਣੀ ਬਾਹਰ ਦੇ ਤੇ
ਅਸੀਂ ਕਹਿੰਦੇ ਤੁਸੀਂ ਦੇ ਤੇ ਤੇ ਹੁਣ ਤੁਸੀਂ ਕਹਿੰਦੇ ਆ ਵੀ ਬੰਦਾ ਤਾਂ ਅਸੀਂ ਮਾਰ, ਹੁਣ ਕਹਿੰਦੇ ਹੁਣ ਤੁਹਾਡੀ ਭਾਜਪਾ ਸਰਕਾਰ ਆ ਗਈ ਬੰਦਾ ਜਿੰਦਾ ਕਰ ਲਓ, ਜਦੋਂ ਤੁਸੀਂ ਇਸ਼ੂ ਕੰਪਲੀਕੇਟ ਇੰਨੇ ਕਰਤੇ ਆ ਤਾਂ ਉਹ ਕਿੱਦਾਂ ਹੱਲ ਹੋਣਗੇ? ਸੋ ਇਨਜਸਟਿਸ ਤਾਂ ਪੰਜਾਬ ਨਾਲ ਹੁੰਦਾ ਹੈ ਸਰ, ਔਰ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਰਲ ਕੇ ਮਿਲ ਕੇ ਲੜਾਈ ਕਰਕੇ ਝਗੜਾ ਕਰਕੇ ਪਿਆਰ ਨਾਲ ਮੁਹੱਬਤ ਨਾਲ ਗਾਲੀ ਕੱਢ ਕੇ ਜਿਵੇਂ ਵੀ ਮਰਜ਼ੀ ਪੰਜਾਬ ਨਾਲ ਜਸਟਿਸ ਹੋ ਜਾਏ। ਉਹ ਕੋਈ ਅਲੱਗ ਅਲੱਗ ਥਾਂ ਦੇ ਅਲੱਗ ਅਲੱਗ ਤਰੀਕੇ ਅਪਣਾਈਦੇ ਹੈ, ਕਦੇ ਗੱਲਬਾਤ ਨਾਲ ਗੱਲ ਚੱਲਦੀ ਹੈ ਕਦੇ ਨਹੀਂ ਚੱਲਦੀ, ਤਾਂ ਅੱਖਾਂ ਵੀ ਦਿਖਾਣੀਆਂ ਪੈਂਦੀਆਂ। ਉਹ ਤੁਸੀਂ ਅੱਜ ਦੇਖੋਗੇ ਕੀ ਹੁੰਦਾ। ਠੀਕ ਹੈ, ਤੁਸੀਂ ਇੱਕ ਗੱਲ ਕਹੀ ਹੈ ਕਿ ਫੈਡਰਲ ਸਟਰਕਚਰ ਨੂੰ ਸਰ ਕੋਈ ਖਤਰਾ ਨਹੀਂ ਹੈਗਾ ਇਹਨਾਂ ਆਡੀਅੰਸ ਨਾਲ, ਤੁਹਾਡੇ ਸਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਬਕਾ ਮੈਂਬਰ ਪਾਰਲੀਮੈਂਟ? ਮੈਂ ਇਹ ਕਿਹਾ ਕਿ ਜਿਹੜਾ ਐਗਰੀਕਲਚਰ ਮਾਰਕੀਟਿੰਗ ਸਿਸਟਮ ਹੈ ਉਹ ਸਟੇਟ ਸਬਜੈਕਟ ਨਹੀਂ ਹੈ, ਔਰ ਉਹ ਸਟੇਟ ਸਬਜੈਕਟ ਨਾ ਹੋਣਾ ਪੰਜਾਬ ਨੂੰ ਸੂਟ ਕਰ ਰਿਹਾ, ਕਿਉਂਕਿ ਸਾਨੂੰ ਜਿਹੜੀ ਐਮ ਐਸ ਪੀ ਮਿਲਦੀ ਹੈ ਉਹ ਸਿਰਫ ਇਸ ਕਰਕੇ ਹੀ ਮਿਲ ਪਾਉਂਦੀ ਹੈ, ਜੇ ਉਸ ਪੰਜਾਬ ਗਵਰਨਮੈਂਟ ਨੇ ਦੇਣੀ ਹੋਵੇ ਤਾਂ ਪੰਜਾਬ ਨੂੰ ਸੂਟ ਕਰਦਾ। ਲੇਕਿਨ ਜਿਹੜੇ ਜੇ ਆਪਾਂ ਉਦਾਂ ਕੋਈ ਗੱਲ ਕਰੀਏ ਜਦੋਂ ਫੋਰ ਐਗਜ਼ਾਮਪਲ ਹੋਰ ਕਈ ਇਸ਼ੂ ਹੁੰਦੇ ਆ ਜਿੱਥੇ ਸੈਂਟਰ ਕਈ ਵਾਰੀ ਬਣਾਉਣ ਦਾ ਐਕਟ ਦਾ ਅਸੀਂ ਓਬਜੈਕਟ ਕਰਦੇ ਹਾਂ ਕਿ ਤੁਸੀਂ ਜਿਹੜਾ ਕਿਸੇ ਇਸ਼ੂ ਨੂੰ ਪਹਿਲਾਂ ਤੁਸੀਂ ਜਿਹੜੀ ਕਨਕਰੰਟ ਲਿਸਟ ਤੋਂ ਚੱਕ ਕੇ ਉਹਨੂੰ ਤੁਸੀਂ ਸੈਂਟਰ ਲਿਸਟ ਪਾ ਦਿੰਦੇ ਆ, ਫਿਰ ਉੱਥੇ ਐਕਟ ਬਣਾ ਦਿੰਦੇ ਆ। ਇਹ ਇਸ ਗਵਰਨਮੈਂਟ ਨੇ ਵੀ ਕੀਤਾ ਹੈਗਾ, ਪੁਰਾਣੀਆਂ ਗਵਰਨਮੈਂਟ ਤਾਂ ਬਹੁਤ ਜ਼ਿਆਦਾ ਹੀ ਕਰਦੀਆਂ ਆਈਆਂ, ਤੇ ਜਦੋਂ ਇਸ ਨੇ ਵੀ ਕੀਤਾ ਸੀ ਉਦੋਂ ਵੀ ਅਪੋਜ਼ ਕੀਤਾ। ਇਹਨਾਂ ਤਿੰਨ ਆਰਡੀਨੈਂਸ ਦੇ ਵਿੱਚ ਕੋਈ ਕਲਾਜ਼ ਇਹੋ ਜਿਹਾ ਹੈ? ਆਪਾਂ ਗੱਲ ਇੱਕ ਮੰਨੀਏ ਬੈਂਸ ਸਾਹਿਬ, ਬੈਂਸ ਸਾਹਿਬ ਇੱਕ ਆਪਾਂ ਸਵਾਲ ਕਲੀਅਰ ਕਰ ਲਈਏ ਸਰ, ਸਵਾਲ ਕਲੀਅਰ ਕਰ ਲਈਏ। ਹੁੰਦੇ ਆ ਮੈਂ ਨਹੀਂ ਕਹਿੰਦਾ ਕੋਈ ਕਾਂਗਰਸ ਪਾਰਟੀ ਜਾਂ ਭਾਜਪਾ ਜਾਂ ਕੌਣ ਜਾਂ ਅਸੀਂ ਜਾਂ ਕੌਣ, ਇਹ ਨਹੀਂ ਮੈਂ ਗੱਲ ਕਰਦਾ, ਲੇਕਿਨ ਮੈਂ ਕਹਿੰਦਾ ਇਹੀ ਲੀਡਰ ਹੁੰਦੇ ਆ ਜਦੋਂ ਤਾਂ ਇਹ ਸਟੇਟ ਨੂੰ ਰਿਪ੍ਰੈਜੈਂਟ ਕਰਦੇ ਆ ਉਦੋਂ ਇਹ ਫੈਡਰਲਿਜ਼ਮ ਦੀ ਗੱਲ ਕਰਦੇ ਆ, ਜਦੋਂ ਇਹਨਾਂ ਦੀ ਉੱਥੇ ਸਰਕਾਰ ਬਣ ਜਾਂਦੀ ਹੈ ਫਿਰ ਇਹ ਕਹਿੰਦੇ ਜੀ ਕੋਈ ਦੇਸ਼ ਸਟਰੋਂਗ ਚਾਹੀਦਾ। ਸਰ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਸਰ, ਕਾਂਗਰਸ ਨੇ ਫੈਡਰਲਿਜ਼ਮ ਨੂੰ ਸਰ ਸੱਟ ਮਾਰੀ ਹੈ। ਮੈਂ ਕਹਿ ਰਿਹਾ ਸਰ, ਮੈਂ ਕਹਿ ਰਿਹਾ ਪਤਾ ਨਹੀਂ ਇਹ ਸਾਈਕੀ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਕਹਿ ਰਿਹਾ ਸਰ, ਉਹੀ ਬੰਦੇ ਜਦੋਂ ਸਟੇਟਾਂ ਉਹੀ ਮੋਦੀ ਸਾਹਿਬ ਜਿਹੜੇ ਨੇ ਇਹ ਜਦੋਂ ਗੁਜਰਾਤ ਸੀਗੇ ਤਾਂ ਮੈਂ ਖੁਦ ਸੁਣੀਆਂ ਹੋਈਆਂ ਸਪੀਚਾਂ ਇਹਨਾਂ ਦੀਆਂ ਐਨਡੀਸੀ ਦੇ ਵਿੱਚ। ਬੈਂਸ ਸਾਹਿਬ, ਬੈਂਸ ਸਾਹਿਬ ਮੇਰੇ ਸਵਾਲ ਦਾ ਜਵਾਬ ਦੇ ਦਿਓ ਸਰ, ਬੈਂਸ ਸਾਹਿਬ ਗੱਲੇ ਕਰਦੇ ਸੀਗੇ ਬੈਂਸ ਸਾਹਿਬ, ਤੇ ਲੇਕਿਨ ਹੁਣ ਜਦੋਂ ਪ੍ਰਾਈਮ ਮਿਨਿਸਟਰ ਨੇ ਬੈਂਸ ਸਾਹਿਬ ਮੇਰੀ ਆਵਾਜ਼ ਪਹੁੰਚ ਰਹੀ ਸਰ ਤੁਹਾਡੇ ਤੱਕ ਵੀ ਉਹਨੀ ਨਹੀਂ ਚੱਲਦੀ ਹੋਣੀ ਜਿੰਨੀ ਕਿ ਬੈਂਸ ਸਾਹਿਬ ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ ਸਰ? ਸੋ ਇਹ ਪ੍ਰੋਬਲਮ ਤਾਂ ਹੈਗੀ ਆ, ਲੇਕਿਨ ਬੈਂਸ ਸਾਹਿਬ ਸਰ ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ? ਮੈਂ ਇਸ ਕਰਕੇ ਕਿਸੇ ਤੇ ਇਲਜ਼ਾਮ ਨਹੀਂ ਲਾ ਰਿਹਾ ਬੈਂਸ ਸਾਹਿਬ, ਉਸ ਦਾ ਪਾਰਟੀ ਲਾਈਨ ਦੀ ਪ੍ਰੋਬਲਮ ਹੈਗੀ ਆ ਬੈਂਸ ਸਾਹਿਬ। ਸਰ ਮੈਂ ਇੱਕ ਪੁੱਛ ਰਿਹਾ ਸੀ, ਇਹ ਤਿੰਨ ਆਰਡੀਨੈਂਸ ਦੇ ਵਿੱਚ ਕੋਈ ਕਲੌਜ਼ ਇਹੋ ਜਿਹਾ ਹੈਗਾ ਜਿਹਦੇ ਵਿੱਚ ਅਕਾਲੀ ਦਲ ਨੂੰ ਲੱਗਦਾ ਹੈ ਕਿ ਸੰਘੀ ਢਾਂਚੇ ਲਈ ਖਤਰਾ ਹੈ? ਮੈਨੂੰ ਲੱਗਦਾ ਬੈਂਸ ਸਾਹਿਬ ਡਿਸਕਨੈਕਟ ਹੋ ਗਏ ਆ। ਇਹ ਮੈਂ ਆਰਟੀਕਲ ਦਾ ਜ਼ਿਕਰ ਕਰ ਰਿਹਾ ਸੀਗਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਆਰਟੀਕਲ ਹੈ, ਟ੍ਰਿਬਿਊਨ ਦੇ ਵਿੱਚ ਲੱਗਿਆ ਹੋਇਆ, ਵੈਸੇ ਮੈਂ ਕੋਟ ਨਹੀਂ ਕਰਦਾ ਹੁੰਦਾ ਗਾ ਪਰ ਇਹ ਅਖਬਾਰ ਦੇ ਵਿੱਚ ਲਿਖਿਆ ਹੋਇਆ, ਇਹਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ ਉਹਨਾਂ ਨੇ ਕੀ ਲਿਖਿਆ ਹੋਇਆ। ਇਹ ਜ਼ਰੂਰ ਪੜ੍ਹਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਕਿ ਅਕਾਲੀ ਦਲ ਕੀ ਕਹਿ ਰਿਹਾ। ਕੈਪਟਨ ਸੰਦੀਪ ਸੰਧੂ, ਲਾਸਟ ਕਮੈਂਟ ਤੁਹਾਡੇ ਚਾਹੀਦੇ ਆ। ਕੈਪਟਨ ਸੰਦੀਪ ਸੰਧੂ, ਤੁਹਾਡੇ 'ਤੇ ਇਲਜ਼ਾਮ ਹੈ ਕਿ ਜੋ ਤੁਸੀਂ ਸੈਂਟਰ ਤੋਂ ਬਾਹਰ ਹੁੰਦੇ ਹੋ ਤੁਸੀਂ ਕਹਿੰਦੇ ਹੋ ਸੰਘੀ ਢਾਂਚੇ ਲਈ ਖਤਰਾ ਹੈ, ਵੈਸੇ ਸੰਘੀ ਢਾਂਚੇ ਲਈ ਕੋਈ ਖਤਰਾ ਨਹੀਂ। ਦੇਖੋ ਕੇਪੀ ਜੀ, ਇਹ ਜਿਹੜਾ ਇਸ਼ੂ ਅੱਜ ਆਪਾਂ ਲੈ ਕੇ ਚੱਲੇ ਆਰਡੀਨੈਂਸਿਸ ਦਾ, ਆਪਾਂ ਇੱਕ ਪਾਸੇ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਦੂਜੇ ਕਿਸਾਨਾਂ ਦੇ ਭਵਿੱਖ ਦੀ ਗੱਲ ਕਰ ਰਹੇ ਹਾਂ, ਤੇ ਦੂਜੇ ਪਾਸੇ ਉਹੀ ਕਿਸਾਨ ਭਾਵੇਂ ਪੰਜਾਬ ਹੈ ਭਾਵੇਂ ਹਰਿਆਣਾ ਹੈ ਭਾਵੇਂ ਯੂਪੀ ਹੈ, ਜਿੱਥੇ ਜਿੱਥੇ ਵੀ ਇਹ ਇਸ਼ੂ ਅਫੈਕਟ ਕਰਦਾ ਉੱਥੇ ਸਾਰੀ ਕਿਸਾਨੀ ਇੱਕ ਪਾਸੇ ਹੋਈ ਬੈਠੀ। ਜਿੱਥੋਂ ਤੱਕ ਰਹੀ ਡਬਲ ਸਟੈਂਡਰਡ ਦੀ ਗੱਲ, ਜਿਵੇਂ ਮੈਂ ਪਹਿਲਾਂ ਆਖਿਆ ਕਿ ਅਮਰਿੰਦਰ ਸਿੰਘ ਦਾ ਸਟੈਂਡ ਬਤੌਰ ਇਨਸਾਨ ਭਾਵੇਂ 84 ਸੀ ਭਾਵੇਂ 85 ਸੀ ਭਾਵੇਂ 2002 ਸੀ ਤੇ ਭਾਵੇਂ ਅੱਜ ਹੈ, ਹਮੇਸ਼ਾ ਸਟੇਟ ਪੱਖੀ ਰਿਹਾ। ਹੀ ਇਜ਼ ਅ ਨੈਸ਼ਨਲਿਸਟ ਬਾਈ ਬਿਕੋਜ਼ ਹੀ ਇਜ਼ ਅ ਉਹ ਐਕਸ ਫੌਜੀ ਹੈ, ਪਰ ਜਦੋਂ ਤੱਕ ਢਾਂਚੇ ਦੀ ਗੱਲ ਆ ਜਾਂਦੀ ਹੈ ਜਦੋਂ ਸਟੇਟ ਦੀ ਗੱਲ ਆ ਜਾਂਦੀ ਹੈ ਉਹਨਾਂ ਦਾ ਸਟੈਂਡ ਬੜਾ ਕਲੀਅਰ ਹੈ ਕਿ ਸਭ ਤੋਂ ਪਹਿਲਾਂ ਸਟੇਟ ਹੈ ਫਿਰ ਅਗਲੀ ਕੋਈ ਹੋਰ ਗੱਲ ਹੈ। ਸੋ ਇਸੇ ਚੀਜ਼ ਦਾ ਉਹਨਾਂ ਦਾ ਇਹੀ ਹੈ ਕਿ ਕੁਛ ਮਰਜ਼ੀ ਹੋ ਜੇ ਇਹ ਜਿਹੜੇ ਆਰਡੀਨੈਂਸਿਸ ਹੈਗੇ ਆ ਇਹ ਪੰਜਾਬ ਲਈ ਤਕਰੀਬਨ ਪੰਜਾਬ ਦੇ ਸਾਰੇ ਪੰਜਾਬ ਲਈ ਮਾਰੂ ਨੀਤੀ ਨਾਲ ਬਣਾਏ ਗਏ ਆ ਔਰ ਇਹ ਇੱਥੇ ਨਹੀਂ ਲਾਗੂ ਹੋਣਗੇ। ਚਲੋ ਬਹੁਤ ਧੰਨਵਾਦ ਕੈਪਟਨ ਸੰਦੀਪ ਸੰਧੂ ਤੁਹਾਡਾ, ਚੰਨੀ ਸਾਹਿਬ ਸਰ ਤੁਹਾਡਾ ਵੀ ਬਹੁਤ ਧੰਨਵਾਦ, ਬੈਂਸ ਸਾਹਿਬ ਸਾਡੇ ਨਾਲ ਇਸ ਡਿਬੇਟ ਵਿੱਚ ਸ਼ਾਮਿਲ ਹੋਏ, ਬੈਂਸ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ। ਕੁੱਲ ਮਿਲਾ ਕੇ ਇਸ ਪੋਲੀਟਿਕਸ ਦਾ ਸੱਚ ਤੁਹਾਡੇ ਸਾਹਮਣੇ ਹੈ, ਇਹ ਪੋਲੀਟਿਕਸ ਕਿਸ ਤਰੀਕੇ ਨਾਲ ਚੱਲਦੀ ਹੈ, ਕਿਸਾਨੀ ਕਿਹਦੇ ਲਈ ਮੁੱਦਾ ਹੈ, ਕਿਹਦੇ ਲਈ ਸਿਰਫ ਵੋਟ ਬੈਂਕ ਹੈ, ਬਹੁਤ ਸਵਾਲ ਹੈ ਜਿਹੜੇ ਉਹਨਾਂ ਦੇ ਜਵਾਬ ਅਸੀਂ ਕੋਸ਼ਿਸ਼ ਕੀਤੀ ਹੈ ਲੈਣ ਦੀ। ਕਿਸਾਨਾਂ ਦੇ ਕੀ ਸਵਾਲ ਹੈ, ਕਿਸਾਨ ਦੇ ਜਵਾਬ ਕੀ ਹੋਣੇ ਚਾਹੀਦੇ ਆ, ਕਿਸਾਨਾਂ ਕੋਲ ਜਵਾਬ ਕੀ ਪਹੁੰਚਣੇ ਚਾਹੀਦੇ ਆ, ਉਸ ਕਿਸਾਨ ਨੂੰ ਸ਼ਾਮਿਲ ਕਰਾਂਗੇ ਇੱਥੇ, ਇੱਕ ਵੱਖਰੀ ਡਿਬੇਟ ਕਿਸਾਨਾਂ ਨਾਲ ਹੋਵੇਗੀ। ਅੱਜ ਸਿਰਫ ਸਿਆਸਤਦਾਨਾਂ ਦਾ
ਤੁਹਾਨੂੰ ਅਸੀਂ ਨਜ਼ਰੀਆ ਦੱਸਿਆ, ਸਿਆਸਤਦਾਨਾਂ ਦੀ ਲਕੀਰ ਦੱਸੀ ਹੈ, ਸਿਆਸਤਦਾਨ ਕਿੱਥੋਂ ਤੱਕ ਸੋਚਦੇ ਪਏ ਆ। ਸਿਆਸਤਦਾਨਾਂ ਦੀ ਆਪਦੀ ਮੰਡੀ ਹੁੰਦੀ ਹੈ, ਕਿਸਾਨਾਂ ਦੀ ਆਪਦੀ ਮੰਡੀ ਹੁੰਦੀ ਹੈ, ਇਹ ਫਰਕ ਯਾਦ ਰੱਖਿਓ। ਬਹੁਤ ਧੰਨਵਾਦ।